सतनाम वाहिगुरु जी। तुम बेअंत को विरला जाने गुर प्रसाद को शब्द बखाने दर्शन मांगो देह प्यारे तुम्हारी सेवा कौन कौन ना तारे गुर कै ग्रह सेवक जो रह गुर की आज्ञा मन में सह आपस को कर काच ना जनावे हर हर नाम हृदय साध त्यावै मन बेचै सतगुर कै पास तिस सेवक के कारज रास सेवा करत होए निकामी तिसको होत प्राप्त स्वामी अपनी कृपा जिस आप करे नानक सो सेवक गुर की मत ले नानक सो सेवक गुर की मत ले सुकाओ होटल गुर सेविया अहन सुसहज सुभा दर्शन परसे आए गुरु का जन्म मरण दुख वै सिफत खसमी नूर अरसों कुरसों तुद डिठे सचे मल जन्म जन्म दी तुद डिठे सचे पातशाह मल जन्म जन्म कटिया सतनाम श्री वाहिगुरु साहिब जीओ एक ओंकार सतगुर प्रसाद राग सुही चंत महला पहला कार चौथा जिन किया तिन देखिया जग तंदड़े लाया दान तेरा कट चानना तन चंद दिपाया चंदो दिपाया दान हर का दुख अंधेरा उठ गया गुण जंज लाड़े नाल सो है परख मोनिये लया विवाह हुआ सोब सेती पंच शब्दी आया जिन किया तिन देखिया जग तंदड़े लाया जिन किया तिन देखिया
जग तंदड़े लाया। वाहेगुरु जी का खालसा, वाहेगुरु जी की फतह। सतगुरां दी साजी नवाजी, गुरु की संगत। आपां अमृत वेले सतगुरां दे दरबार विच बैठ के सतगुरां दी गुरबाणी दे कीर्तन, गुरबाणी दे नितनेम सरवण कीते। इस वेले सतगुरु कृपा करके सानू गुरबाणी दी कथा दे नाल निहाल कर रहे ने। गुरबाणी दे शब्दां दे अर्थ सानू प्राप्त हो रहे। कई वारी असी गुरबाणी दा शब्द पढ़दे आं, पाठ करदे आं होया, सानू पाठ सुनदा ते है पर समझ नहीं आई है ये शब्द दा भाव की है, गुरबाणी की कह रही है। कई वारी असी वो शब्द सुनदे आं कीर्तन दे रूप दे विच, कीर्तन हो रहा है, असी बैठे सुनदे पए आं, मन टिकिया होया है, पर वो कीर्तन विच जिहड़ा शब्द पढ़िया जा रहा है वो शब्द का भाव की है, वो शब्द की कह रहा है, सानू गुरबाणी की बख्शिश कर रही है, सानू उहदा पता नहीं लगा। पर कथा एक एहो जी दात है गुरबाणी दे शब्द का अर्थ पता लगता, मतलब पता लगता भी गुरबाणी की कह रही है। गुरबाणी की कह रही है इस गल का पता लगना उसनू कथा कहा जाता है। सतगुरां ने कृपा की है आपां कथा सरवण करन वास्ते दरबार अंदर सशोभित होए हां। आओ मन दे ध्यान नूं टकाईए, भावना नाल अमृत बचन सरवण करिए। मिलके आखिए सतनाम श्री वाहिगुरु साहिब जी। सतनाम श्री वाहिगुरु साहिब जी। ओ एक ओंकार सतगुर प्रसाद साहिब। सतगुरु अर्जन देव महाराज साहिब जी कृपा कर रहे ने, गुरबाणी नूं लिखवा रहे ने। सब तो पहला बचन ये लिखिया है एक ओंकार। गुरु ग्रंथ साहिब की बाणी जिथों शुरू हुंदी है, सब तो पहला अक्षर महाराज लिखिया एक ओंकार। गुरु क्या सिखा जे सारी बाणी नहीं ना पढ़ सकता, नहीं कमाई कर सकता, पहले शब्द की कमाई कर ला, पहले अखर नूं कमा ला, तेरा भला हो जाएगा, सफला हो जाएगा। ओंकार परमात्मा का नाम है, परमात्मा का एक नाम नहीं है, उहदे कई नाम ने, पर उहदे कई नामां दे विचों एक नाम ओंकार है। ते सतगुरु कहन लगे वो जिहड़ा ओंकार है ना, वो एक है, परमात्मा है, एक ही है, वो दो तीन चार पांच नहीं है। साहिब मेरा एको है, सबना जियां का एक। महाराज ने दाता साहिब मालक खसम एक ही आख्या है, भी वो एको ही है, दूजा है ही कोई नहीं उहदे वर्गा। ते तां सतगुरां ने लिखिया ओंकार, जो ओंकार परमात्मा है, अगे एका ला दिता सब तो पहला, भी वह एक है, उहदे वर्गा दूजा कोई है ही नहीं। सतगुर प्रसाद जे ऐसे परमात्मा की प्राप्ति करनी चाहुंदा है ते तैनू गुरु की कृपा लैनी पवेगी, गुरु की प्रसाद कहिए बख्शिश लैनी पैंदी है। राग सोही चंत महला पहला कर चौथा। सोही राग दा ए शब्द है क्योंकि गुरु ग्रंथ साहिब दी बाणी 31 रागां विच लिखी है, इस करके ये जिहड़ा शब्द आपां सरवण कर रहे हाँ ये उन्हां 31 रागां दे विचों एक राग है जिसनों सूही राग कहा जाता है। इस राग दे अंदर पहले पातशाह गुरु नानक देव जी दा ये शब्द है, संत बाणी दा नाम है, चौथे घर दे अंदर महाराज ये शब्द जिहड़ा बख्शिश करदे ने, क्योंकि जिहड़े राग गवैये ने उन्हां नूं हुक्म है
ਵੀ ਰਾਗ ਨੂੰ ਗਾਉਣ ਵੇਲੇ ਨਾ ਇਸ ਸ਼ਬਦ ਨੂੰ ਚੌਥੇ ਘਰ ਦੇ ਅੰਦਰ ਗਾਉਣਾ ਹੈ, ਐਸੀ ਬਖਸ਼ਿਸ਼ ਕਰਦੇ ਹਨ। ਜਿਨ ਕੀਆ ਤਿਨ ਦੇਖਿਆ, ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਗੁਰੂ ਨਾਨਕ ਦੇਵ ਮਹਾਰਾਜ ਫਰਮਾਉਂਦੇ, ਜਿਨ ਕੀਆ, ਜਿਸ ਪਰਮਾਤਮਾ ਨੇ ਸੰਸਾਰ ਬਣਾਇਆ ਹੈ, ਕੀਆ ਤੋਂ ਭਾਵ ਕੀਤਾ ਹੈ, ਜਿਹਨੇ ਸੰਸਾਰ ਬਣਾਉਣਾ ਕੀਤਾ ਹੈ ਪਰਮਾਤਮਾ ਨੇ, ਉਹਨੇ ਸੰਸਾਰ ਬਣਾ ਕੇ ਤਿੰਨ ਦੇਖਿਆ। ਦੇਖਿਆ ਤੋਂ ਭਾਵ ਹੁੰਦਾ ਪਾਲਿਆ, ਜਿਹਨੇ ਦੁਨੀਆ ਬਣਾਈ ਹੈ ਉਹ ਦੁਨੀਆ ਨੂੰ ਪਾਲਦਾ ਵੀ ਪਿਆ ਹੈ। ਸਿਰ ਸਿਰ ਰਿਜਕ ਸੰਭਾਹੇ ਠਾਕੁਰ, ਉਹ ਜੋ ਠਾਕੁਰ ਪਰਮਾਤਮਾ ਹੈ ਉਹ ਸਾਰਿਆਂ ਨੂੰ ਸਿਰ ਬਸਿਰ ਰਿਜਕ ਦਿੰਦਾ ਪਿਆ ਹੈ। ਇਕੱਲਾ ਇਹ ਨਹੀਂ ਵੀ ਪੈਦਾ ਕਰਕੇ ਸੁੱਟ ਦਿੱਤਾ ਹੈ, ਦੁਨੀਆ ਨੂੰ ਯਤੀਮ ਬਣਾ ਦਿੱਤਾ, ਅਨਾਥ ਬਣਾ ਦਿੱਤਾ, ਨਹੀਂ। ਪਰਮਾਤਮਾ ਨੇ ਦੁਨੀਆ ਬਣਾਈ ਹੈ, ਫਿਰ ਉਹ ਦੁਨੀਆ ਨੂੰ ਪਾਲਦਾ ਵੀ ਪਿਆ ਹੈ। ਕਿੰਨੇ ਕੀ ਖਾਣਾ ਹੈ, ਘਾਹ ਖਾਣ ਵਾਲਿਆਂ ਨੂੰ ਘਾਹ ਮਿਲਦਾ, ਮਾਸ ਖਾਣ ਵਾਲਿਆਂ ਨੂੰ ਮਾਸ ਮਿਲਦਾ, ਅੰਨ ਖਾਣ ਵਾਲਿਆਂ ਨੂੰ ਅੰਨ ਮਿਲਦਾ। ਕੋ ਮਿੱਟੀਆ ਮੈਂ ਮਿੱਟੀਆ ਖਾਹੇ, ਕੋਈ ਮਿੱਟੀ ਖਾਣ ਵਾਲਾ ਉਹਨੂੰ ਮਿੱਟੀ ਮਿਲਦੀ ਪਈ ਹੈ, ਅਤੇ ਕੋਈ ਆਕਾਸ਼ ਦੇ ਵਿੱਚ ਹਵਾ ਖਾਂਦਾ ਪਿਆ ਉਹਨੂੰ ਹਵਾ ਮਿਲਦੀ ਪਈ ਹੈ। ਜਿਵੇਂ ਦੀ ਉਹਨੇ ਦੁਨੀਆ ਪੈਦਾ ਕੀਤੀ ਹੈ ਉਵੇਂ ਦੀ ਖੁਰਾਕ ਵੀ ਨਾਲ ਉਹਨੇ ਉਪਲਬਧ ਕੀਤੀ ਹੈ, ਵੀ ਇਹਦੇ ਵਾਸਤੇ ਇਹ ਖੁਰਾਕ ਹੈ। ਜਿਨ ਕੀਆ ਤਿਨ ਦੇਖਿਆ, ਜਿਹਨੇ ਦੁਨੀਆ ਬਣਾਈ ਹੈ ਉਹ ਦੁਨੀਆ ਨੂੰ ਵੇਖ ਕੇ ਪਾਲਦਾ ਵੀ ਪਿਆ ਹੈ, ਭੁੱਖਾ ਨਹੀਂ ਰਹਿਣ ਦਿੰਦਾ ਹੈ, ਐਸਾ ਉਹ ਪਰਮਾਤਮਾ ਹੈ। ਜਗ ਤੰਦੜੇ ਲਾਇਆ, ਮਹਾਰਾਜ ਉਹ ਪਾਲਦਾ ਕਿਵੇਂ ਹੈ ਇਹ ਕਿਰਪਾ ਕਰਕੇ ਦੱਸੋ। ਅਤੇ ਸਤਿਗੁਰੂ ਕਹਿਣ ਲੱਗੇ, ਉਹ ਪਾਲਦਾ ਹੈ ਦੁਨੀਆ ਨੂੰ ਧੰਦੇ ਵਿੱਚ ਉਸਨੇ ਲਾਇਆ ਹੋਇਆ ਹੈ, ਕੰਮ ਦੇ ਵਿੱਚ ਕਿਸੇ ਨੂੰ ਕੋਈ ਕੰਮ ਦਿੱਤਾ ਹੈ, ਕਿਸੇ ਨੂੰ ਕੋਈ ਕੰਮ ਦਿੱਤਾ ਹੈ, ਸਾਰੀ ਦੁਨੀਆ ਨੂੰ ਕੰਮੇ ਲਾ ਕੇ ਉਹ ਪਾਲਦਾ ਪਿਆ ਹੈ ਬਹਾਨੇ ਦੇ ਨਾਲ। ਸਾਨੂੰ ਮਨੁੱਖਾ ਸਰੀਰ ਪ੍ਰਾਪਤ ਹੋ ਗਿਆ, ਸਾਨੂੰ ਕਿਰਤ ਵਿਰਤ ਮਿਲ ਗਈ, ਕੋਈ ਨੌਕਰੀ ਲੱਗ ਗਿਆ, ਕੋਈ ਦਿਹਾੜੀ ਕਰਦਾ ਹੈ, ਕੋਈ ਵਪਾਰ ਕਰਦਾ ਹੈ, ਪਰ ਜਿਹੜੇ ਪਸ਼ੂ ਪੰਛੀ ਨੇ ਉਹ ਵੀ ਉਹਨੇ ਕੰਮ ਲਾਏ ਹੋਏ ਨੇ, ਇੱਕ ਦਾ ਭੋਜਨ ਦੂਜਾ, ਦੂਜੇ ਦਾ ਭੋਜਨ ਤੀਜਾ। ਮਹਾਰਾਜ ਕਹਿਣ ਲੱਗੇ, ਜੀਆਂ ਕਾ ਆਹਾਰ ਜੀ ਖਾਣਾ ਇਹੋ ਕਰੇ। ਰੱਬ ਨੇ ਇੱਕ ਜੀਵ ਦਾ ਭੋਜਨ ਦੂਜਾ ਜੀਵ ਬਣਾਇਆ, ਦੂਜੇ ਦਾ ਭੋਜਨ ਤੀਜਾ ਬਣਾਇਆ ਹੈ, ਪੂਰੀ ਉਸਨੇ ਚੇਨ ਬਣਾਈ ਹੋਈ ਹੈ, ਸਾਰਿਆਂ ਨੂੰ ਉਹਨੇ ਧੰਦੇ ਲਾਇਆ। ਇੱਕ ਆਪਣਾ ਸ਼ਿਕਾਰ ਲੱਭਦਾ ਪਿਆ, ਦੂਜਾ ਆਪਣਾ ਲੱਭਦਾ ਪਿਆ, ਤੀਜਾ ਆਪਣਾ ਲੱਭਦਾ ਪਿਆ। ਆਪਾਂ ਬਚਨ ਪੜ੍ਹਦੇ ਹਨ, ਦਰਿਆ ਵੈ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ। ਹੁਣ ਜਿਹੜਾ ਬਗਲਾ ਹੈ ਉਹ ਦਰਿਆ ਦੇ ਕਿਨਾਰੇ ਕੀ ਲੈਣ ਗਿਆ? ਬਗਲਾ ਦਰਿਆ ਦੇ ਕਿਨਾਰੇ ਆਪਣੀ ਭੋਜਨ ਵਾਸਤੇ ਗਿਆ, ਆਪਣੀ ਖੁਰਾਕ ਵਾਸਤੇ, ਪਾਣੀ ਵਿੱਚੋਂ ਡੱਡੀ ਮੱਛੀ ਮਿਲੇਗੀ। ਰੱਬ ਨੇ ਰੁਜ਼ਗਾਰ ਬਣਾਇਆ, ਉਹ ਆਪਣਾ ਰੁਜ਼ਗਾਰ ਲੱਭਦਾ ਪਿਆ ਆਪਣੀ ਭੁੱਖ ਵਾਸਤੇ, ਪਰ ਉਸ ਬਗਲੇ ਦੇ ਉੱਪਰ ਆਕਾਸ਼ ਦੇ ਵਿੱਚ ਇੱਕ ਬਾਜ ਉੱਡਦਾ ਪਿਆ। ਬਾਜ ਕਿਉਂ ਉੱਡਦਾ ਪਿਆ? ਉਹਦਾ ਧਿਆਨ ਬਗਲੇ ਵੱਲ ਹੈ ਵੀ ਮੈਂ ਇਸ ਬਗਲੇ ਨੂੰ ਖਾਵਾਂ। ਬਗਲੇ ਦਾ ਧਿਆਨ ਅੱਗੇ ਡੱਡੀ ਵੱਲ ਹੈ ਕਿ ਮੈਂ ਡੱਡੂ ਨੂੰ ਖਾ ਲਵਾਂ। ਡੱਡੂ ਦਾ ਧਿਆਨ ਅੱਗੇ ਮੱਛੀ ਮੱਖੀ ਵੱਲ ਹੈ ਜਾਂ ਮੱਛਰ ਵੱਲ ਹੈ ਵੀ ਉਹਨੂੰ ਖਾ ਲਵਾਂ। ਪਰਮਾਤਮਾ ਨੇ ਇੱਕ ਦੂਜੇ ਦਾ ਭੋਜਨ, ਇੱਕ ਦੂਜੇ ਦੇ ਜੀਵ ਹੀ ਬਣਾਏ ਨੇ। ਇੱਕ ਨੂੰ ਦੂਜਾ ਜੀਵ ਖਾ ਲੈਂਦਾ, ਦੂਜੇ ਨੂੰ ਤੀਜਾ ਖਾ ਲੈਂਦਾ, ਤੀਜੇ ਨੂੰ ਚੌਥਾ ਖਾ ਲੈਂਦਾ ਹੈ। ਜਗ ਧੰਦੜੇ ਲਾਇਆ, ਉਹਨੇ ਸਾਰੇ ਸੰਸਾਰ ਨੂੰ ਇੱਕ ਦੂਜੇ ਦਾ ਭੋਜਨ ਬਣਾ ਕੇ ਦਿੱਤਾ ਹੈ ਖਾਣ ਵਾਸਤੇ। ਸਾਰਾ ਸੰਸਾਰ ਇਸ ਤਰ੍ਹਾਂ ਸਿਰ ਬਸਿਰ ਉਸਨੇ ਕੀਤਾ ਹੋਇਆ ਹੈ, ਸਾਰਿਆਂ ਨੂੰ ਉਹ ਖਾਣ ਵਾਸਤੇ ਦਿੰਦਾ ਹੈ। ਤਾਨ ਤੇਰਾ ਘਟ ਚਾਨਣਾ, ਤਨ ਚੰਦ ਦਿਪਾਇਆ। ਮਹਾਰਾਜ ਕਹਿਣ ਲੱਗੇ, ਜਿਹੜਾ ਨਾਮ ਦਾ ਦਾਨ ਹੈ, ਕਿਉਂਕਿ ਨਾਮ ਦਾ ਦਾਨ ਸਭ ਤੋਂ ਵੱਡਾ ਹੈ। ਆਪਾਂ ਅਰਦਾਸ ਵਿੱਚ ਵੀ ਇਹ ਬਚਨ ਕਰਦੇ ਹਾਂ ਕਿ ਸਾਰਿਆਂ ਤੋਂ ਸ੍ਰੇਸ਼ਟ ਦਾਨ ਨਾਮ ਦਾ ਦਾਨ ਹੈ। ਜਿਨ੍ਹਾਂ ਨੂੰ ਉਸਨੇ ਨਾਮ ਦਾ ਦਾਨ ਦਿੱਤਾ ਹੈ ਉਹਨਾਂ ਦੇ ਘਰ ਦੇ ਵਿੱਚ ਪਰੋਖ ਗਿਆਨ ਦੀ ਪ੍ਰਾਪਤੀ ਹੋਈ ਹੈ, ਅਤੇ ਜਿਨ੍ਹਾਂ ਦੇ ਉੱਪਰ ਉਹ ਕਿਰਪਾ ਕਰਦਾ ਉਹਨਾਂ ਦੇ ਤਨ ਕਹੀਏ ਸਰੀਰ ਦੇ ਵਿੱਚ ਅਪਰੋਖ ਗਿਆਨ ਦਾ ਉਹ ਚਾਨਣ ਕਰ ਦਿੰਦਾ, ਬਖਸ਼ਿਸ਼ ਕਰ ਦਿੰਦਾ ਹੈ।
ਗੁਰਮੁਖੋ ਪਰੋਖ ਅਤੇ ਅਪਰੋਖ ਦੋ ਤਰ੍ਹਾਂ ਦਾ ਗਿਆਨ ਹੁੰਦਾ ਹੈ। ਪਰੋਖ ਗਿਆਨ ਉਸ ਨੂੰ ਕਿਹਾ ਜਾਂਦਾ ਹੈ ਸਤ ਚੇਤਨ ਆਨੰਦ ਸਰੂਪ ਜੋ ਪਰਮਾਤਮਾ ਹੈ। ਓਅੰਕਾਰ ਦੇ ਆਪਾਂ ਅਰਥ ਕਰੀਏ ਨਾ, ਓਅੰਕਾਰ ਦੇ ਅਰਥ ਵਿੱਚੋਂ ਵੀ ਇਹ ਵਚਨ ਨਿਕਲਦਾ ਸਤ ਚੇਤਨ ਆਨੰਦ ਸਰੂਪ। ਸਤ ਕਹੀਏ ਸਦਾ ਰਹਿਣ ਵਾਲਾ, ਚੇਤਨ ਕਹੀਏ ਹਰਕਤ ਵਿੱਚ ਰਹਿਣ ਵਾਲਾ, ਜਿਸ ਦਾ ਸਰੂਪ ਪ੍ਰਾਪਤ ਕਰਕੇ ਆਨੰਦ ਹੀ ਆਨੰਦ ਪ੍ਰਾਪਤ ਹੋਵੇ, ਰਸ ਹੀ ਰਸ ਪ੍ਰਾਪਤ ਹੋਵੇ। ਸਤ ਚੇਤਨ ਆਨੰਦ ਸਰੂਪ ਜੋ ਪਰਮਾਤਮਾ ਹੈ, ਜਿਹੜਾ ਉਸ ਨੂੰ ਜਾਣਨਾ ਹੈ, ਉਸ ਨੂੰ ਪਰੋਖ ਗਿਆਨ ਕਿਹਾ ਜਾਂਦਾ ਹੈ। ਅਤੇ ਇਹ ਗਿਆਨ ਕਿਵੇਂ ਹੁੰਦਾ ਹੈ? ਗੁਰੂ ਦਾ ਬਚਨ ਔਰ ਸ਼ਾਸਤਰਾਂ ਦਾ ਜਿਹੜਾ ਬਚਨ ਹੈ, ਗ੍ਰੰਥਾਂ ਦਾ ਬਚਨ, ਗ੍ਰੰਥਾਂ ਵਿੱਚ ਲਿਖਿਆ ਹੋਇਆ, ਜਿਹੜੇ ਗ੍ਰੰਥਾਂ ਵਿੱਚ ਬਚਨ ਲਿਖੇ ਨੇ ਜਾਂ ਜਿਹੜੇ ਗੁਰੂ ਦੇ ਮੁਖ ਤੋਂ ਬਚਨ ਨਿਕਲੇ, ਉਹਨਾਂ ਦੇ ਉੱਪਰ ਕਹਿ ਲਈਏ ਭਰੋਸਾ ਰੱਖਣਾ, ਯਕੀਨ ਰੱਖਣਾ। ਜਿਹੜੇ ਗੁਰੂ ਦੇ ਬਚਨ 'ਤੇ ਯਕੀਨ ਰੱਖਦੇ ਨੇ, ਸ਼ਾਸਤਰਾਂ ਦੇ ਵਿੱਚ ਲਿਖਿਆ ਉਹਦੇ 'ਤੇ ਯਕੀਨ ਰੱਖਦੇ ਨੇ, ਉਹਨਾਂ ਨੂੰ ਪਰੋਖ ਗਿਆਨ ਪ੍ਰਾਪਤ ਹੁੰਦਾ ਹੈ। ਅਤੇ ਪਰੋਖ ਗਿਆਨ ਕੀ ਹੈ? ਸਤ ਚੇਤਨ ਆਨੰਦ ਸਰੂਪ ਪਰਮਾਤਮਾ, ਉਹਦੇ ਸਰੂਪ ਦਾ ਗਿਆਨ ਉਹਨਾਂ ਨੂੰ ਮਿਲਦਾ, ਪਰ ਮਿਲਦਾ ਉਹਨਾਂ ਨੂੰ ਹੈ ਜਿਨ੍ਹਾਂ ਨੇ ਗੁਰੂ ਦੇ ਬਚਨ ਦੇ ਉੱਪਰ ਭਰੋਸਾ ਔਰ ਸ਼ਾਸਤਰਾਂ ਦੇ ਬਚਨ ਦੇ ਉੱਪਰ ਭਰੋਸਾ ਰੱਖਿਆ ਹੈ। ਇਹਦੇ ਤੋਂ ਅੱਗੇ ਦੂਜਾ ਬਚਨ ਹੈ ਅਪਰੋਖ ਗਿਆਨ, ਐੜਾ ਲਾ ਕੇ ਅਪਰੋਖ ਤੋਂ ਅਪਰੋਖ ਗਿਆਨ ਉਸ ਨੂੰ ਕਿਹਾ ਜਾਂਦਾ ਹੈ ਕਿ ਜੋ ਸਤ ਚੇਤਨ ਆਨੰਦ ਸਰੂਪ ਪਰਮਾਤਮਾ ਹੈ, ਮੈਂ ਹੀ ਉਹਦਾ ਰੂਪ ਹਾਂ। ਅਹੰ ਬ੍ਰਹਮ ਅਸਮੀ, ਮੈਂ ਹੀ ਬ੍ਰਹਮ ਹਾਂ, ਮੈਂ ਹੀ ਪਰਮੇਸ਼ਰ ਹਾਂ। ਜਿਹੜਾ ਇਹ ਗਿਆਨ ਪ੍ਰਾਪਤ ਹੋਣਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬ੍ਰਹਮ ਗਿਆਨੀ ਆਪ ਪਰਮੇਸ਼ਰ, ਇਹ ਕੋਈ ਪਾਪ ਨਹੀਂ ਹੈ। ਆਪਾਂ ਆਮ ਬੰਦਾ ਕੋਈ ਕਹੇ ਨਾ ਕਿ ਮੈਂ ਰੱਬ ਹਾਂ, ਅਤੇ ਆਪਾਂ ਉਹਦੇ ਨਾਲ ਝਗੜਾ ਕਰਦੇ ਵੀ ਤੂੰ ਰੱਬ ਕਿਵੇਂ ਹੋ ਸਕਦਾ, ਪਰ ਬ੍ਰਹਮ ਗਿਆਨੀ ਸੱਚਮੁੱਚ ਹੀ ਰੱਬ ਹੈ, ਕਿਉਂਕਿ ਉਹਦਾ ਰੂਪ ਹੋ ਚੁੱਕਿਆ ਹੈ। ਉਹਨੂੰ ਕਿਹਾ ਜਾਂਦਾ ਅਹੰ ਬ੍ਰਹਮ ਅਸਮੀ, ਮੈਂ ਹੀ ਖੁਦਾ ਹਾਂ, ਮੈਂ ਹੀ ਰੱਬ ਹਾਂ। ਜਿਹੜਾ ਸਤ ਚੇਤਨ ਆਨੰਦ ਸਰੂਪ ਪਰਮਾਤਮਾ ਦਾ ਰੂਪ ਹੀ ਹੋ ਜਾਣਾ, ਉਹਨੂੰ ਅਪਰੋਖ ਗਿਆਨ ਕਿਹਾ ਜਾਂਦਾ ਹੈ। ਅਤੇ ਅਪਰੋਖ ਗਿਆਨ ਕਿਵੇਂ ਪ੍ਰਾਪਤ ਹੁੰਦਾ ਹੈ? ਗੁਰੂ ਦੇ ਬਚਨ ਅਤੇ ਜਿਹੜੇ ਸ਼ਾਸਤਰਾਂ ਦੇ ਬਚਨ ਨੇ ਉਹ ਕੰਨਾਂ ਵਿੱਚ ਸੁਣਨ ਦੇ ਨਾਲ, ਜਿਵੇਂ ਹੁਣ ਆਪਾਂ ਬੈਠੇ ਹਾਂ ਨਾ, ਕਥਾ ਸੁਣਦੇ ਪਾ ਕੰਨਾਂ ਨਾਲ, ਕੀਰਤਨ ਸੁਣਦੇ, ਗੁਰਬਾਣੀ ਸੁਣਦੇ। ਜਿਹੜਾ ਗੁਰੂ ਦਾ ਬਚਨ ਸੁਣਨਾ ਹੈ, ਸ਼ਾਸਤਰਾਂ ਦਾ ਬਚਨ ਸੁਣਨਾ ਹੈ, ਫਿਰ ਉਹਦੀ ਕਮਾਈ ਕਰਨੀ ਹੈ, ਉਹਨਾਂ ਨੂੰ ਇਹ ਅਪਰੋਖ ਗਿਆਨ ਪ੍ਰਾਪਤ ਹੁੰਦਾ। ਪਹਿਲਾ ਬਚਨ ਇਹ ਸੀ ਗੁਰੂ ਦੇ ਬਚਨ ਉੱਪਰ ਔਰ ਸ਼ਾਸਤਰਾਂ ਦੇ ਬਚਨ ਉੱਪਰ ਭਰੋਸਾ ਰੱਖਣਾ, ਸਿਦਕ ਰੱਖਣਾ, ਉਹਨਾਂ ਨੂੰ ਪਰੋਖ ਗਿਆਨ ਮਿਲਿਆ। ਜਿਨ੍ਹਾਂ ਨੇ ਗੁਰੂ ਦਾ ਬਚਨ ਸੁਣਿਆ, ਸ਼ਾਸਤਰਾਂ ਦਾ ਬਚਨ ਸੁਣਿਆ ਔਰ ਉਸ ਬਚਨਾਂ ਦੀ ਕਮਾਈ ਕੀਤੀ, ਉਹਨਾਂ ਨੂੰ ਅਪਰੋਖ ਗਿਆਨ ਪ੍ਰਾਪਤ ਹੁੰਦਾ। ਇਹ ਦੋ ਤਰ੍ਹਾਂ ਦਾ ਗਿਆਨ ਹੈ, ਪਰੋਖ ਅਤੇ ਅਪਰੋਖ। ਅਤੇ ਮਹਾਰਾਜ ਕਹਿਣ ਲੱਗੇ ਦਾਨ ਤੇਰਾ ਘਟ ਚਾਨਣਾ ਤਨ ਚੰਦ ਦੀਪ ਆਇਆ, ਜਿਨ੍ਹਾਂ ਨੂੰ ਤੂੰ ਨਾਮ ਦਾ ਦਾਨ ਬਖਸ਼ਿਸ਼ ਕੀਤਾ ਹੈ, ਉਹਨਾਂ ਦੇ ਘਰ ਦੇ ਵਿੱਚ ਪਰੋਖ ਗਿਆਨ ਜਿਹੜਾ ਪ੍ਰਾਪਤ ਹੋਣਾ, ਇਹ ਚਾਨਣ ਹੋਇਆ ਹੈ। ਅਤੇ ਜਿਨ੍ਹਾਂ ਦੇ ਉੱਪਰ ਤੂੰ ਕਿਰਪਾ ਕੀਤੀ ਹੈ, ਉਹਨਾਂ ਦੇ ਤਨ ਵਿੱਚ ਇਹ ਬਖਸ਼ਿਸ਼ ਕੀਤੀ, ਉਹਨਾਂ ਨੂੰ ਅਪਰੋਖ ਗਿਆਨ ਪ੍ਰਾਪਤ ਹੋ ਗਿਆ ਕਿ ਮੈਂ ਹੀ ਰੱਬ ਹਾਂ, ਇਹ ਉਹਨਾਂ ਨੂੰ ਗਿਆਨ ਹੋਇਆ ਹੈ। ਇਹ ਤੁਸੀਂ ਦਾਤ ਦੇਣ ਵਾਲੇ ਹੋ, ਜਿਨ੍ਹਾਂ ਨੂੰ ਹਰੀ ਪਰਮਾਤਮਾ ਦੇ ਨਾਮ ਦਾ ਦਾਨ ਮਿਲਿਆ ਹੈ, ਜਿਨ੍ਹਾਂ ਨੂੰ ਹਰੀ ਨੇ ਨਾਮ ਦਾ ਦਾਨ ਬਖਸ਼ਿਸ਼ ਕੀਤਾ ਹੈ, ਉਹਨਾਂ ਦੇ ਗੁਰਮੁਖੋ ਤਨ ਦੇ ਵਿੱਚ ਅਪਰੋਖ ਗਿਆਨ ਦਾ ਚਾਨਣ ਕਹੀਏ ਪ੍ਰਕਾਸ਼ ਪ੍ਰਾਪਤ ਹੁੰਦਾ ਹੈ, ਉਹਨਾਂ ਨੂੰ ਇਹ ਦਾਤ ਮਿਲੀ ਹੈ। ਅਤੇ ਉਹਨਾਂ ਦੇ ਹਿਰਦੇ ਵਿੱਚੋਂ ਇਹ ਅਗਿਆਨਤਾ ਰੂਪੀ ਹਨੇਰਾ ਉੱਠ ਗਿਆ, ਚਲੇ ਗਿਆ, ਪਰੇ ਹੋ ਗਿਆ। ਅਤੇ ਜਿਨ੍ਹਾਂ ਦਾ ਅਗਿਆਨਤਾ ਦਾ ਹਨੇਰਾ ਦੂਰ ਹੋਇਆ, ਉਹਨਾਂ ਦੇ ਪ੍ਰਤੱਖ ਦੁੱਖ ਔਰ ਸਰੀਰਕ ਦੁੱਖ ਜਿਹੜੇ ਨੇ ਉਹ ਵੀ ਸਾਰੇ ਉੱਠ ਗਿਆ, ਚਲੇ ਜਾਂਦੇ। ਕੁਝ ਸਾਨੂੰ ਦੁੱਖ ਉਹ ਨੇ ਜਿਹੜੇ ਸਰੀਰ ਕਰਕੇ ਲੱਗੇ ਨੇ, ਕੁਝ ਦੁੱਖ ਉਹ ਨੇ ਜਿਹੜੇ ਸਾਨੂੰ ਪਰਿਵਾਰ ਕਰਕੇ ਲੱਗੇ ਨੇ, ਉਹ ਸਾਰੇ ਦੁੱਖ ਉਹਨਾਂ ਦੇ
ਉੱਠ ਗਿਆ ਕਹੀਏ ਨਾਸ ਹੋ ਜਾਂਦੇ ਹਨ। ਜੰਜ ਲਾੜੇ ਨਾਲ ਸੋਹੇ ਮਹਾਰਾਜ ਕਹਿਣ ਲੱਗੇ ਜਿਹੜੇ ਸ਼ੁਭ ਗੁਣ ਨੇ ਗੁਰਮੁਖੋ ਇਹ ਤੇ ਜੰਜ ਹੈ ਤੇ ਲਾੜਾ ਕਹੀਏ ਪਰਮਾਤਮਾ ਹੈ। ਜਿਵੇਂ ਜੰਜ ਬਰਾਤ ਜਾਂਦੀ ਹੈ ਨਾ ਤੇ ਬਰਾਤ ਦੀ ਟੌਹਰ ਜਿਹੜੀ ਉਹ ਲਾੜੇ ਦੇ ਨਾਲ ਹੀ ਹੈ। ਜੇ ਲਾੜਾ ਨਾ ਹੋਵੇ ਤੇ ਬਰਾਤ ਨੂੰ ਕੋਈ ਨਹੀਂ ਪੁੱਛਦਾ ਹੈ। ਬਰਾਤ ਦੀ ਟੌਹਰ ਲਾੜੇ ਦੇ ਨਾਲ ਹੈ। ਜੰਜ ਦਾ ਜਿਹੜੀ ਵਡਿਆਈ ਹੈ ਮਾਣ ਤਾਣ ਹੈ ਉਹ ਲਾੜੇ ਨਾਲ ਹੀ ਹੁੰਦਾ ਹੈ। ਸਤਿਗੁਰੂ ਕਹਿਣ ਲੱਗੇ ਜਿਹੜੇ ਸ਼ੁਭ ਗੁਣ ਨੇ ਨਾ ਭਾਈ ਇਹ ਸ਼ੁਭ ਗੁਣ ਰੂਪੀ ਜੰਜ ਹੈ ਅਤੇ ਪਰਮਾਤਮਾ ਲਾੜਾ ਹੈ। ਇਹ ਸ਼ੁਭ ਗੁਣ ਵੀ ਪਰਮਾਤਮਾ ਦੇ ਨਾਲ ਹੀ ਸੋਹਣੇ ਲੱਗਦੇ ਨੇ। ਜਿਵੇਂ ਬਰਾਤ ਲਾੜੇ ਨਾਲ ਸੋਹਣੀ ਲੱਗਦੀ ਹੈ। ਸ਼ੁਭ ਗੁਣ ਸਤ ਸੰਤੋਖ ਦਇਆ ਧਰਮ ਖਿਵਾ ਇਹ ਨੇ ਸ਼ੁਭ ਗੁਣ। ਇਹ ਪਰਮਾਤਮਾ ਦੇ ਨਾਲ ਹੀ ਸੋਭਦੇ ਹਨ। ਅਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਮੋਹਣੀਆਂ ਕੌਣ ਨੇ? ਜਿਹੜੇ ਮਹਾਤਮਾ ਨੇ ਨਾ ਮਹਾਤਮਾ ਰੂਪੀ ਜਿਹੜੀਆਂ ਇਸਤਰੀਆਂ ਨੇ ਉਹਨਾਂ ਨੇ ਪਰਮਾਤਮਾ ਨੂੰ ਪਰਖਿਆ ਹੈ। ਕਿਵੇਂ ਪਰਖਿਆ? ਹਰ ਯੁਗ ਯੁਗ ਭਗਤਿਓ ਪਾਇਆ ਪੈਜ ਰੱਖਦਾ ਆਇਆ। ਇਹ ਪਰਖ ਕੀਤੀ ਹੈ ਵੀ ਪਰਮਾਤਮਾ ਨੇ ਸਤਿਯੁਗ ਵਿੱਚ ਵੀ ਰੱਖਿਆ ਕੀਤੀ ਹੈ, ਤ੍ਰੇਤੇ ਵਿੱਚ ਦੁਆਪਰ ਵਿੱਚ ਵੀ ਰੱਖਿਆ ਕੀਤੀ ਹੈ। ਇਸ ਤਰ੍ਹਾਂ ਉਹ ਮਹਾਤਮਾ ਜਿਹੜੇ ਪਰਖ ਲੈਂਦੇ ਪਰਮਾਤਮਾ ਕਿ ਉਹ ਹਰ ਸਮੇਂ ਭਗਤਾਂ ਦੀ ਰੱਖਿਆ ਕਰਦਾ ਹੈ। ਇਸ ਤਰ੍ਹਾਂ ਉਹਨਾਂ ਮਹਾਤਮਾ ਨੇ ਪਰਖ ਕੇ ਲਿਆ, ਉਹਦੀ ਪ੍ਰਾਪਤੀ ਕਰ ਲਈ ਹੈ, ਉਹਨੂੰ ਪ੍ਰਾਪਤ ਕਰ ਲਿਆ ਹੈ, ਜਾਂ ਕਹਿ ਲਈਏ ਵੀ ਉਹਨੂੰ ਲੈ ਲਿਆ ਹੈ ਪਰਮਾਤਮਾ ਨੂੰ, ਐਸੀ ਦਾਤ ਨੂੰ ਪਹੁੰਚੇ ਹਨ। ਪੰਚ ਸ਼ਬਦੀ ਆਇਆ ਮਹਾਰਾਜ ਕਹਿਣ ਲੱਗੇ ਵਿਆਹੋ ਹੋਆ ਸੋਭ ਸੇਤੀ, ਸੋਭਾ ਦੇ ਸਮੇਤ ਉਹਨਾਂ ਦਾ ਵਿਆਹ ਹੋਇਆ ਹੈ। ਸੋਭਾ ਕੀ ਹੈ? ਸ਼ੁਭ ਗੁਣਾਂ ਦੀ ਪ੍ਰਾਪਤੀ। ਸ਼ੁਭ ਗੁਣਾਂ ਦੀ ਪ੍ਰਾਪਤੀ ਰੂਪ ਉਹਨਾਂ ਦਾ ਵਿਆਹ ਹੋ ਗਿਆ ਹੈ ਅਤੇ ਪੰਚ ਸ਼ਬਦੀ ਆਇਆ। ਪੰਚ ਕਹੀਏ ਸ੍ਰੇਸ਼ਟ, ਸ਼ਬਦੀ ਕਹੀਏ ਉਪਦੇਸ਼। ਸਤਿਗੁਰਾਂ ਦੇ ਸ੍ਰੇਸ਼ਟ ਉਪਦੇਸ਼ ਦੇ ਨਾਲੋਂ ਪਰਮਾਤਮਾ ਉਹਨਾਂ ਨੂੰ ਆ ਕੇ ਮਿਲਿਆ ਹੈ। ਕਿਹਨਾਂ ਨੂੰ ਆ ਕੇ ਮਿਲਿਆ ਹੈ? ਜਿਨ੍ਹਾਂ ਦੇ ਕੋਲ ਸ਼ੁਭ ਗੁਣ ਹਨ। ਸ਼ੁਭ ਗੁਣਾਂ ਦੇ ਕਰਕੇ ਸ੍ਰੇਸ਼ਟ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਨ ਦੇ ਨਾਲ ਉਹਨਾਂ ਮਹਾਤਮਾ ਰੂਪੀ ਸਖੀਆਂ ਦਾ ਪਰਮਾਤਮਾ ਦੇ ਨਾਲ ਵਿਆਹ ਹੋਇਆ। ਵਿਆਹ ਤੋਂ ਭਾਵ ਇਹ ਹੈ ਕਿ ਸੰਬੰਧ ਬਣਿਆ ਹੈ, ਇੱਕ ਰਿਸ਼ਤਾ ਬਣਿਆ ਹੈ, ਐਸੀ ਉਹ ਪ੍ਰਾਪਤੀ ਵਾਲੇ ਬਣੇ ਹਨ। ਜਿਸ ਪਰਮਾਤਮਾ ਨੇ ਕੀਆ ਦੁਨੀਆ ਬਣਾਈ ਹੈ ਉਸ ਪਰਮਾਤਮਾ ਨੇ ਦੁਨੀਆ ਨੂੰ ਪਾਲਿਆ ਵੀ ਹੈ। ਜਿਨ ਕੀਆ, ਜਿਹਨੇ ਇਹ ਸੰਸਾਰ ਪੈਦਾ ਕੀਤਾ ਹੈ ਉਸੇ ਪਰਮਾਤਮਾ ਨੇ ਇਸ ਸੰਸਾਰ ਨੂੰ ਪਾਲਿਆ ਵੀ ਹੈ, ਐਸੀ ਬਖਸ਼ਿਸ਼ ਹੋਈ ਹੈ। ਅਤੇ ਸਾਰੀ ਦੁਨੀਆ ਨੂੰ ਉਹਨੇ ਧੰਦੇ ਲਾਇਆ ਹੋਇਆ ਹੈ। ਤੁਧ ਸੰਸਾਰ ਉਪਾਇਆ, ਸਿਰੈ ਸਿਰ ਧੰਦੇ ਲਾਇਆ, ਦੇਖਿਆ ਕੀਤਾ ਆਪਣਾ ਕਰ ਕੁਦਰਤ ਪਾਸਾ ਢਾਲ ਜੀਉ। ਇਹ ਬਚਨ ਬਾਣੀ ਦੇ ਕਿ ਉਸਨੇ ਦੁਨੀਆ ਬਣਾ ਕੇ ਧੰਦੇ ਵੀ ਲਾਈ ਹੋਈ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਮੈਂ ਉਹਨਾਂ ਤੋਂ ਬਲਿਹਾਰ ਜਾਵਾਂ ਜਿਹੜੇ ਸਾਜਨਾ ਕਹੀਏ ਸੱਜਣ ਨੇ। ਸੱਜਣ ਕੌਣ ਨੇ? ਸੱਜਣ ਉਹ ਨੇ ਚੱਲਦਿਆਂ ਨਾਲ ਚਲਨ, ਜਿਹੜੇ ਚੱਲਦਿਆਂ ਹੋਇਆਂ ਨਾਲ ਚੱਲਣ ਉਹਨਾਂ ਨੂੰ ਸੱਜਣ ਆਖਿਆ ਜਾਂਦਾ ਹੈ। ਸਤਿਗੁਰੂ ਕਹਿਣ ਲੱਗੇ ਹਉਂ ਬਲਿਹਾਰੀ ਸਾਜਨਾ, ਮੈਂ ਉਹਨਾਂ ਮਹਾਤਮਾ ਰੂਪੀ ਸੱਜਣਾਂ ਤੋਂ ਬਲਿਹਾਰ ਜਾਵਾਂ, ਸਦਕੇ ਜਾਵਾਂ। ਕਿਉਂ ਜਾਵਾਂ? ਕਿਉਂਕਿ ਮੀਤਾ ਅਵਰੀਤਾ, ਮੀਤਾ ਤੋਂ ਭਾਵ ਹੈ ਮਿੱਤਰਤਾਈ ਅਤੇ ਅਵ ਤੋਂ ਭਾਵ ਹੁੰਦਾ ਹੋਰ, ਰੀਤਾ ਤੋਂ ਭਾਵ ਹੈ ਰੀਤ, ਜਿਨ੍ਹਾਂ ਦੀ ਮਿੱਤਰਤਾਈ ਹੋਰ ਰੀਤ ਦੀ ਹੈ। ਸਮਝਣ ਵਾਸਤੇ ਕਿ ਜਿਵੇਂ ਦੁਨੀਆ ਦੇ ਲੋਕ ਪੈਸਾ ਮੰਗਦੇ ਨੇ ਵੀ ਸਾਨੂੰ ਮਾਇਆ ਮਿਲੇ, ਮਹਾਤਮਾ ਮਾਇਆ ਨੂੰ ਪਰੇ ਕਰਦੇ ਵੀ ਸਾਨੂੰ ਨਾ ਮਿਲੇ। ਇਹ ਹੈ ਉਹਨਾਂ ਦਾ ਉਲਟਾ ਚੱਲਣਾ। ਅਸੀਂ ਪਦਾਰਥ ਮੰਗਦੇ ਹਾਂ ਵੀ ਵਸਤੂ ਮਿਲੇ, ਮਹਾਤਮਾ ਕਹਿੰਦੇ ਵੀ ਵਸਤੂ ਦੂਰ ਹੀ ਰਹੇ, ਸਾਡਾ ਮੋਹ ਨਾ ਇਹਦੇ ਵਿੱਚ ਪਵੇ। ਐਸੇ ਜਿਹੜੇ ਮਿੱਤਰ ਸੰਤ ਨੇ ਜਿਨ੍ਹਾਂ ਦਾ ਸੁਭਾਅ ਅਵਰੀਤਾ ਕਹੀਏ ਉਲਟੋ ਗਿਆ ਹੈ ਦੁਨੀਆ ਵੱਲੋਂ, ਭਗਤਾਂ ਅਤੇ ਸਹਿ ਸਾਰੀਆਂ ਜੋੜ ਕਦੇ ਨਾ ਆਇਆ, ਭਗਤਾਂ ਅਤੇ ਸੰਸਾਰੀ ਬੰਦਿਆਂ ਦਾ ਕਦੇ ਆਪਸ ਵਿੱਚ ਤਾਲਮੇਲ ਨਹੀਂ ਬਣਿਆ। ਕਿਉਂ ਨਹੀਂ ਬਣਿਆ?
ਕਿਉਂਕਿ ਅਸੀਂ ਦੁਨੀਆ ਦੇ ਲੋਕ ਵਸਤੂ ਮੰਗਦੇ ਹਾਂ, ਆਹ ਵੀ ਮਿਲ ਜਾਵੇ, ਆਹ ਵੀ ਮਿਲ ਜਾਵੇ, ਆਹ ਵੀ ਮਿਲ ਜਾਵੇ। ਅਤੇ ਮਹਾਤਮਾ ਕਹਿੰਦੇ ਵੀ ਵਸਤੂ ਕੋਈ ਨੇੜੇ ਨਾ ਆਵੇ, ਪਰੇ ਹੀ ਰਵੇ, ਸਾਡਾ ਇਹਦੇ ਵਿੱਚ ਮਨ ਕਿਤੇ ਫਸ ਨਾ ਜਾਵੇ। ਇਸ ਕਰਕੇ ਉਹ ਉਲਟ ਚੱਲਦੇ ਨੇ। ਮਹਾਰਾਜ ਕਹਿਣ ਲੱਗੇ, ਅਸੀਂ ਤਾਂ ਸੱਜਣ ਉਹਨਾਂ ਨੂੰ ਬਣਾਇਆ ਹੈ ਜਿਹੜੇ ਮਹਾਤਮਾ ਗੁਰਮੁਖ ਜਿਹੜੇ ਨੇ, ਉਹਨਾਂ ਨੂੰ ਮਿੱਤਰ ਤਾਂ ਬਣਾਇਆ ਕਿਉਂਕਿ ਉਹਨਾਂ ਦਾ ਸੁਭਾਅ ਦੁਨੀਆ ਨਾਲੋਂ ਉਲਟ ਹੈ। ਦੁਨੀਆ ਦੇ ਲੋਕ ਪਦਾਰਥ ਚਾਹੁੰਦੇ ਨੇ, ਉਹ ਪਦਾਰਥ ਛੱਡਦੇ ਨੇ। ਐਸੇ ਸੰਤਾਂ ਦੇ ਨਾਲ ਸਾਡਾ ਕਹਿ ਲਈਏ ਕਿ ਪਿਆਰ ਬਣਿਆ ਹੈ, ਐਸੇ ਸੰਤਾਂ ਦੇ ਨਾਲ ਸਾਡਾ ਮਨ ਮਿਲਿਆ ਹੈ, ਐਸੇ ਸੰਤਾਂ ਤੋਂ ਬਲਿਹਾਰ ਜਾਈਏ, ਕੁਰਬਾਨ ਜਾਈਏ। ਹੋਂ ਬਲਿਹਾਰੀ ਸਾਜਨਾ, ਐਸੇ ਸੱਜਣ ਜਿਹੜੇ ਸੰਤ ਨੇ ਉਹਨਾਂ ਤੋਂ ਬਲਿਹਾਰ ਜਾਈਏ। ਮੀਤਾ ਅਵਰੀਤਾ, ਜਿਨ੍ਹਾਂ ਨੇ ਮਿੱਤਰਤਾ ਜਿਹੜੀ ਹੈ, ਅਵਰੀਤਾ ਕਹੀਏ ਉਲਟੀ ਹੈ, ਦੁਨੀਆ ਦੇ ਲੋਕ ਪਦਾਰਥਾਂ ਨਾਲ ਮੋਹ ਕਰਦੇ, ਉਹ ਪਦਾਰਥਾਂ ਨੂੰ ਛੱਡਦੇ ਹਨ। ਤਨ ਜਿਨ ਸਿਉਂ ਗਾਡਿਆ ਮਨ ਲੀੜਾ ਦਿੱਤਾ। ਸਤਿਗੁਰੂ ਕਹਿਣ ਲੱਗੇ, ਇਹ ਜਿਹੜਾ ਤਨ ਹੈ ਸਰੀਰ, ਉਹਨਾਂ ਮਹਾਂਪੁਰਖਾਂ ਦੀ ਸੇਵਾ ਦੇ ਵਿੱਚ ਗਾਡਿਆ ਕਹੀਏ ਲੱਗਿਆ ਹੋਇਆ ਹੈ, ਜਿਨ੍ਹਾਂ ਨੇ ਇਹ ਆਪਣਾ ਤਨ ਸਰੀਰ ਮਹਾਂਪੁਰਖਾਂ ਦੀ ਸੇਵਾ ਦੇ ਵਿੱਚ ਲਾਇਆ ਹੈ। ਉਹ ਸੇਵਾ ਵਿੱਚ ਲਾਉਣ ਵਾਲੇ ਮਨ ਲੀੜਾ ਦਿੱਤਾ, ਮਨ ਦਿੱਤਾ, ਮਨ ਆਪਣਾ ਦੇ ਕੇ ਅਤੇ ਉਪਦੇਸ਼ ਲਿੱਤਾ ਹੈ। ਪਹਿਲਾਂ ਮਨ ਦਿੱਤਾ ਮਹਾਤਮਾ ਨੂੰ, ਆਪਣਾ ਮਨ ਦੇ ਕੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਆਪਣਾ ਮਨ ਵੀ ਤਨ ਵੀ ਗੁਰੂ ਨੂੰ ਦੇ ਕੇ ਗੁਰੂ ਕੋਲੋਂ ਉਪਦੇਸ਼ ਲਿਆ। ਬਾਬਾ ਫਰੀਦ ਸਾਹਿਬ ਜੀ ਸੇਵਾ ਕਰਦੇ ਨਾ ਆਪਣੇ ਗੁਰੂ ਦੀ, ਇੱਕ ਦਿਨ ਸੇਵਾ ਕਰਦਿਆਂ ਕਰਦਿਆਂ ਐਸੀ ਪਰਖ ਪਈ ਵੀ ਆਪਣੀ ਅੱਖ ਕੱਢ ਕੇ ਦੇਣੀ ਪਈ। ਜਦੋਂ ਐਸੀ ਸੇਵਾ ਕੀਤੀ ਤਾਂ ਉਸ ਵੇਲੇ ਗੁਰੂ ਨੇ ਪੁੱਛਿਆ, ਕਹਿਣ ਲੱਗੇ ਫਰੀਦ ਜੀ ਮੰਗੋ, ਕੀ ਚਾਹੀਦਾ ਹੈ? ਅਤੇ ਉਸ ਵੇਲੇ ਬਖਸ਼ਿਸ਼ ਪ੍ਰਾਪਤ ਇਹ ਹੋਈ, ਖੁਦਾ ਦੀ ਪ੍ਰਾਪਤੀ ਵਾਲੇ, ਪਰਮੇਸ਼ਰ ਦੀ ਪ੍ਰਾਪਤੀ ਵਾਲੇ ਫਰੀਦ ਸਾਹਿਬ ਜੀ ਬਣ ਗਏ ਐਸੀ ਸੇਵਾ ਕਰਕੇ। ਮਹਾਰਾਜ ਕਹਿਣ ਲੱਗੇ, ਇਹੋ ਤਨ ਜਿਨ ਸਿਉਂ ਗਾਡਿਆ, ਜਿਨ੍ਹਾਂ ਨੇ ਆਪਣਾ ਇਹ ਸਰੀਰ ਮਹਾਂਪੁਰਖਾਂ ਦੀ ਸੇਵਾ ਵਿੱਚ ਲਾਇਆ ਹੈ, ਮਿਲਾਇਆ ਹੈ, ਉਹਨਾਂ ਨੇ ਆਪਣਾ ਮਨ ਮਹਾਂਪੁਰਖਾਂ ਨੂੰ ਦੇ ਕੇ, ਆਪਣਾ ਮਨ ਗੁਰੂ ਨੂੰ ਦੇ ਕੇ ਗੁਰੂ ਕੋਲੋਂ ਉਪਦੇਸ਼ ਲਿਆ ਹੈ। ਮਨ ਲੀੜਾ ਦਿੱਤਾ, ਮਨ ਦਿੱਤਾ ਹੈ ਔਰ ਉਪਦੇਸ਼ ਲੈਣਾ ਕੀਤਾ ਹੈ। ਮਹਾਰਾਜ ਕਹਿਣ ਲੱਗੇ, ਜਿਨ੍ਹਾਂ ਨੂੰ ਇਹ ਮਨ ਦਿੱਤਾ ਹੈ ਅਤੇ ਜਿਨ੍ਹਾਂ ਦੇ ਕੋਲੋਂ ਉਪਦੇਸ਼ ਲਿਆ ਹੈ, ਮਨ ਦੇ ਕੇ ਉਪਦੇਸ਼ ਲੈਣਾ, ਜਿਵੇਂ ਆਪਾਂ ਆਮ ਬਾਜ਼ਾਰ ਦੇ ਵਿੱਚ ਜਾਈਏ ਅਤੇ ਪੈਸੇ ਦੇ ਕੇ ਸੌਦਾ ਖਰੀਦਦੇ ਹਾਂ, ਇਸੇ ਤਰ੍ਹਾਂ ਉਪਦੇਸ਼ ਵੀ ਤਾਂ ਹੀ ਮਿਲਦਾ। ਕੰਚਨ ਸਿਉਂ ਪਾਈਆ ਨਹੀਂ ਤੋਲ, ਮਨ ਦੇ ਰਾਮ ਲੀਆ ਹੈ ਮੋਲ। ਸੋਨਾ ਦੇ ਕੇ ਰੱਬ ਨਹੀਂ ਮਿਲਿਆ, ਮਨ ਦੇ ਕੇ ਪਰਮਾਤਮਾ ਮਿਲਦਾ ਹੈ। ਸਤਿਗੁਰੂ ਕਹਿਣ ਲੱਗੇ, ਲੀਆ ਤਾਂ ਦੀਆ, ਜਿਨ੍ਹਾਂ ਨੇ ਆਪਣਾ ਮਨ ਦੀਆ ਦਿੱਤਾ ਹੈ, ਉਪਦੇਸ਼ ਵੀ ਉਹਨਾਂ ਨੇ ਲੀਆ ਲਿੱਤਾ ਹੈ। ਮਨ ਦੇ ਕੇ ਜਿਨ੍ਹਾਂ ਨੇ ਉਪਦੇਸ਼ ਮਿਲਿਆ ਹੈ, ਉਹ ਮਾਣ ਕਹੀਏ ਇੱਜ਼ਤ ਦੇ ਸਮੇਤ ਹੋਏ। ਅਤੇ ਪਾਤਸ਼ਾਹ ਕਹਿਣ ਲੱਗੇ, ਸੇ ਸੱਜਣ ਕਿਉਂ ਵਿਸਰਿਆ ਹੈ, ਐਸੇ ਮਹਾਤਮਾ ਸੱਜਣ ਫਿਰ ਭੁੱਲ ਕਿਉਂ ਜਾਣ? ਦੁਨੀਆ ਦੇ ਵਿੱਚ ਇਸ ਤਰ੍ਹਾਂ ਹੁੰਦਾ ਨਾ, ਕੋਈ ਬੰਦਾ ਸਾਨੂੰ ਮਤਲਬ ਦੇਵੇ ਤਾਂ ਮੁੜ ਕੇ ਅਸੀਂ ਭੁੱਲ ਹੀ ਜਾਂਦੇ ਵੀ ਹਾਂ ਭਾਈ ਤੂੰ ਕੌਣ ਹੈ। ਅਤੇ ਜੇ ਸਾਨੂੰ ਕਿਸੇ ਨੇ ਪੈਸਾ ਦੇ ਦਿੱਤਾ ਤਾਂ ਫਿਰ ਤਾਂ ਸਮਝ ਲਓ ਵੀ ਉਹ ਦੁਸ਼ਮਣ ਹੀ ਬਣ ਗਿਆ ਹੈ, ਫਿਰ ਤਾਂ ਆਪਾਂ ਉਹਨੂੰ ਬੁਲਾਵਾਂਗੇ ਨਹੀਂ। ਪਰ ਇਸ ਤਰ੍ਹਾਂ ਨਹੀਂ ਹੈ, ਇਹ ਨਹੀਂ ਵੀ ਕੋਈ ਮਹਾਤਮਾ ਗੁਰਮੁਖ ਸਾਨੂੰ ਉਪਦੇਸ਼ ਦੇਵੇ ਸਾਡੇ ਭਲੇ ਦਾ ਅਤੇ ਸਾਨੂੰ ਪ੍ਰਾਪਤੀ ਹੋ ਜਾਵੇ, ਮੁੜ ਕੇ ਅਸੀਂ ਆਖੀਏ ਵੀ ਹਾਂ ਭਾਈ ਤੂੰ ਕੌਣ ਹੈ। ਨਹੀਂ, ਇਸ ਤਰ੍ਹਾਂ ਨਹੀਂ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਜਿਨ੍ਹਾਂ ਨੇ ਸਾਨੂੰ ਉਪਦੇਸ਼ ਦਿੱਤਾ ਹੈ ਅਤੇ ਸਾਡੇ ਮਨ ਨੂੰ ਜਿਨ੍ਹਾਂ ਨੇ ਅੰਗੀਕਾਰ ਕੀਤਾ ਹੈ, ਜਿਨ੍ਹਾਂ ਨੇ ਸਾਨੂੰ ਐਸੀ ਵਡਿਆਈ ਬਖਸ਼ਿਸ਼ ਕੀਤੀ ਹੈ, ਐਸੇ ਸੱਜਣ ਮਹਾਤਮਾ ਗੁਰਮੁਖ ਕਿਉਂ ਵਿਸਰ ਜਾਣ ਭਾਈ, ਕਿਵੇਂ ਭੁੱਲ ਜਾਂ? ਨਹੀਂ ਭੁੱਲ ਸਕਦੇ ਹਨ। ਜਿਨ੍ਹਾਂ ਦੀ ਦਿਸ ਕਹੀਏ ਤਰਫ, ਜਿਨ੍ਹਾਂ ਦੇ ਵੱਲ ਆਇਆ ਰਲੀਆਂ ਕਹੀਏ ਖੁਸ਼ੀਆਂ ਮਿਲਣ। ਹੁਣ ਆਪਾਂ ਮਹਾਤਮਾ ਦੇ ਵੱਲ ਜਾਈਏ, ਮਹਾਤਮਾ ਦੀ ਤਰਫ ਜਾਈਏ, ਕਿਸੇ ਗੁਰਮੁਖ ਦੇ ਕੋਲ ਜਾਈਏ ਅਤੇ ਸਾਨੂੰ ਉੱਥੋਂ ਖੁਸ਼ੀਆਂ ਪ੍ਰਾਪਤ ਹੋਣ ਤਾਂ ਫਿਰ ਚੰਗਾ ਹੀ ਹੋਵੇਗਾ ਨਾ, ਮਾੜਾ ਤਾਂ ਨਹੀਂ ਨਾ ਹੋਇਆ। ਜਿਨ ਦੇਸ਼ ਆਇਆ, ਜਿਨ੍ਹਾਂ ਦੀ ਤਰਫ ਆਇਆ, ਹੋਹੇ ਰਲੀਆਂ, ਰਲੀਆਂ ਕਹੀਏ ਖੁਸ਼ੀਆਂ ਮਿਲਦੀਆਂ ਹਨ। ਉਹਨਾਂ ਫਿਰ ਮਹਾਂਪੁਰਖਾਂ ਦੇ ਜਿਹੜੇ ਚਰਨ ਨੇ ਨਾ, ਉਹ ਜੀ ਸੇਤੀ ਮਨ ਕਰਕੇ ਫੜੀ ਰੱਖੇ, ਉਹਨਾਂ ਦੇ ਚਰਨ ਕਦੇ ਛੱਡੇ ਨਾ।
ਜਿਸ ਗੁਰਮੁਖ ਮਹਾਤਮਾ ਦੀ ਕਿਰਪਾ ਦੇ ਨਾਲ ਪਰਮਾਤਮਾ ਮਿਲਿਆ ਹੈ, ਜਿਹਦੀ ਕਿਰਪਾ ਦੇ ਨਾਲ ਨਾਮ ਦਾ ਦਾਨ ਮਿਲਿਆ ਹੈ, ਜਿਸ ਮਹਾਤਮਾ ਦੀ ਕਿਰਪਾ ਦੇ ਨਾਲ ਮਨ ਟਿਕਿਆ ਹੈ, ਫਿਰ ਉਹਨਾਂ ਨੂੰ ਭੁਲਾਉਣਾ ਕਿਉਂ ਹੈ? ਉਹਨਾਂ ਦੇ ਚਰਨ ਮੈਂ ਆਪਣੇ ਹੱਥਾਂ ਨਾਲ ਫੜੀ ਰੱਖਾਂ ਹਰ ਵੇਲੇ, ਚਰਨਾਂ ਨੂੰ ਪਲੋਸਦਾ ਰਵਾਂ, ਚਰਨਾਂ ਨੂੰ ਜਿਹੜਾ ਹੈ ਮੁੱਠੀ ਚਾਪੀ ਕਰਦਾ ਰਵਾਂ, ਐਸੀ ਦਾਤ ਕਦੇ ਨਾ ਭੁੱਲਣਾ ਕਰੇ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਉਹਨਾਂ ਮਹਾਤਮਾ ਵਿੱਚ ਸਾਰੇ ਗੁਣ ਹੀ ਗੁਣ ਹੁੰਦੇ ਹਨ, ਔਗਣ ਕੋਈ ਨਹੀਂ ਹੈ। ਅਤੇ ਇਹ ਜਿਹੜੇ ਗੁਣ ਹਨ ਉਹਨਾਂ ਦੇ ਵਿੱਚ ਨਿਤਾ ਪ੍ਰਤੀ ਹਰ ਰੋਜ਼ ਗੁਣ ਹੀ ਗੁਣ ਆਉਂਦੇ ਨੇ। ਜੇ ਅੱਜ ਗੁਣ ਨੇ ਤਾਂ ਇਹਦਾ ਮਤਲਬ ਇਹ ਨਹੀਂ ਵੀ ਕੱਲ੍ਹ ਨੂੰ ਨਹੀਂ ਆਉਣਗੇ, ਕੱਲ੍ਹ ਨੂੰ ਵੀ ਉਹਨਾਂ ਕੋਲ ਗੁਣ ਹੀ ਨੇ, ਪਰਸੋਂ ਵੀ ਗੁਣ ਹੀ ਹਨ। ਨਿਤਾ ਤੋਂ ਭਾਰ ਹੁੰਦਾ ਨਿਤ, ਹਰ ਰੋਜ਼ ਉਹ ਜਿਹੜੇ ਗੁਰਮੁਖ ਨੇ ਗੁਣਾਂ ਦੀ ਪ੍ਰਾਪਤੀ ਕਰਦੇ, ਔਗੁਣਾਂ ਨੂੰ ਪਰੇ ਕਰਦੇ ਹਨ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਐਸੇ ਸੱਜਣ ਮਹਾਤਮਾ ਤੋਂ ਬਲਿਹਾਰ ਜਾਈਏ, ਕੁਰਬਾਨ ਜਾਈਏ, ਜਿਨ੍ਹਾਂ ਨੇ ਮੀਤਾ ਕਹੀਏ ਮਿੱਤਰਤਾਈ ਸੰਸਾਰ ਦੇ ਵੱਲੋਂ ਜਿਨ੍ਹਾਂ ਦੀ ਉਲਟੀ ਹੈ। ਦੁਨੀਆਂ ਦੇ ਲੋਕ ਪਦਾਰਥ ਮੰਗਦੇ, ਮਹਾਤਮਾ ਪਦਾਰਥ ਛੱਡਦੇ, ਇਹ ਹੈ ਉਹਨਾਂ ਦੇ ਵਿੱਚ ਗੁਣ। ਅਵਰੀਤਾ ਤੋਂ ਭਾਵ ਹੁੰਦਾ ਉਲਟੀ ਰੀਤੀ ਹੋਣੀ, ਉਲਟਾ ਚੱਲਣਾ ਦੁਨੀਆਂ ਦੇ ਨਾਲ। ਜਿਹੜੇ ਉਲਟਾ ਚੱਲਣ ਰੂਪੀ ਮਿੱਤਰਤਾ ਪਾਲਦੇ ਪਏ, ਐਸੇ ਸਾਧੂਆਂ ਤੋਂ ਬਲਿਹਾਰ ਜਾਣਾ ਕਰੀਏ। ਮਹਾਰਾਜ ਕਹਿਣ ਲੱਗੇ, ਜਿਹੜੇ ਮਹਾਤਮਾ ਗੁਰਮੁਖ ਨੇ ਨਾ ਨਾਮ ਜਪਣ ਵਾਲੇ ਭਾਈ, ਉਹਨਾਂ ਦਾ ਅੰਤਹਕਰਨ ਜਿਹੜਾ ਹਿਰਦਾ ਹੈ, ਉਹ ਗੁਣਾਂ ਦਾ ਵਾਸਲਾ ਕਹੀਏ ਡੱਬਾ ਹੈ। ਜਿਵੇਂ ਕੋਈ ਵੱਡਾ ਡੱਬਾ, ਵੱਡਾ ਭਾਂਡਾ ਹੁੰਦਾ ਨਾ, ਉਹਦੇ ਵਿੱਚ ਭਰਿਆ ਹੁੰਦਾ, ਸਮਾਨ ਪਾਇਆ ਹੁੰਦਾ। ਕਹਿਣ ਲੱਗੇ, ਜਿਹੜੇ ਗੁਰਮੁਖ ਮਹਾਤਮਾ ਨੇ, ਉਹਨਾਂ ਦਾ ਅੰਤਹਕਰਨ ਤਾਂ ਇੱਕ ਵੱਡਾ ਭਾਂਡਾ ਹੈ, ਜਿਹਦੇ ਵਿੱਚ ਸ਼ੁੱਭ ਹੀ ਗੁਣ ਭਰੇ ਹੋਏ ਹਨ। ਕੱਢ ਵਾਸ ਲਈ ਜੈ, ਅਤੇ ਉਸ ਅੰਤਹਕਰਨ ਦੇ ਵਿੱਚੋਂ ਉਹਨਾਂ ਦੀ ਸੰਗਤ ਵਿੱਚ ਮਿਲ ਕੇ ਸ਼ੁੱਭ ਗੁਣਾਂ ਰੂਪੀ ਸੁਗੰਧੀ ਲੈ ਲੈਣਾ ਕਰੀਏ, ਐਸੀ ਦਾਤ ਪ੍ਰਾਪਤ ਹੋਣਾ ਕਰੇ। ਗੁਣ ਹੋਣ ਸਾਜਨਾ ਮਿਲ ਸਾਂਝ ਕਰੀ ਜਾ, ਅਤੇ ਜਿਹੜੇ ਗੁਣ ਉਹਨਾਂ ਸਾਜਨਾ ਮਹਾਤਮਾ ਦੇ ਵਿੱਚ ਹਨ, ਉਹਨਾਂ ਗੁਣਾਂ ਦੀ ਸਾਂਝ ਕਰੀਏ ਭਾਈ। ਜੇ ਕਿਸੇ ਗੁਰਮੁਖ ਵਿੱਚ, ਕਿਸੇ ਸਿੱਖ ਵਿੱਚ, ਕਿਸੇ ਸਾਧੂ ਵਿੱਚ ਚੰਗੇ ਗੁਣ ਨੇ, ਉਹਦੀ ਸੰਗਤ ਵਿੱਚ ਬੈਠ ਕੇ ਉਹਦੇ ਕੋਲੋਂ ਚੰਗੇ ਗੁਣ ਲੈ ਲਈਏ, ਅਤੇ ਮਾੜੇ ਅਵਗੁਣਾਂ ਨੂੰ ਪਰੇ ਛੱਡ ਦੇਈਏ। ਸਾਂਝ ਕਰੀ ਜਾ ਗੁਣ ਹੈ ਕੇਰੀ, ਮਹਾਰਾਜ ਦਾ ਬਚਨ ਵੀ ਹੈ। ਕਹਿਣ ਲੱਗੇ, ਐਸੇ ਮਹਾਤਮਾ ਮਹਾਂਪੁਰਖਾਂ ਦੀ ਸੰਗਤ ਵਿੱਚ ਬੈਠ ਕੇ ਉਹਨਾਂ ਦੇ ਕੋਲੋਂ ਸ਼ੁੱਭ ਗੁਣ ਲੈ ਲੈਣਾ ਕਰੀਏ। ਗੁਣਾਂ ਦੀ ਸਾਂਝ ਕਰਨੀ ਚਾਹੀਦੀ ਹੈ। ਇਹ ਜ਼ਿੰਦਗੀ ਦਾ ਇੱਕ ਫਾਰਮੂਲਾ ਹੈ, ਇੱਕ ਤਜਰਬਾ ਹੈ, ਵੀ ਜੇ ਕਿਸੇ ਕੋਲ ਗੁਣ ਹੈ ਤਾਂ ਉਹ ਲੈ ਲਵੋ, ਜੇ ਤੁਹਾਡੇ ਕੋਲ ਗੁਣ ਹੈ ਤਾਂ ਉਹਨੂੰ ਦੇ ਦੇਵੋ। ਗੁਣਾਂ ਦੀ ਸਾਂਝ ਕਰਨੀ ਹੈ ਹਮੇਸ਼ਾ ਹੀ ਸਿੱਖ ਨੇ। ਮਹਾਰਾਜ ਕਹਿਣ ਲੱਗੇ, ਸਾਂਝ ਕਰੀ ਜਾ ਗੁਣ ਹੈ ਕੇਰੀ, ਗੁਣਾਂ ਦੀ ਸਾਂਝ ਇੱਕ ਦੂਜੇ ਨਾਲ ਪਾਉਣਾ ਕਰ। ਜਿਹੜੇ ਔਗਣ ਨੇ ਉਹ ਛੱਡ ਦੇਣੇ ਚਾਹੀਦੇ ਨੇ, ਔਗਣ ਨਹੀਂ ਰੱਖਣਾ ਚਾਹੀਦਾ। ਦੂਜੇ ਦੇ ਵੱਲ ਵੇਖ ਕੇ ਉਹਦਾ ਔਗਣ ਆਪ ਨਹੀਂ ਲੈਣਾ ਹੈ, ਆਪਣਾ ਔਗਣ ਕਿਸੇ ਦੂਜੇ ਨੂੰ ਨਹੀਂ ਦੇਣਾ ਹੈ। ਜਦੋਂ ਆਪਾਂ ਹਮੇਸ਼ਾ ਦੂਜੇ ਵੱਲ ਹੀ ਵੇਖਦੇ ਹਾਂ ਨਾ, ਅਤੇ ਜਿਹੋ ਜਿਹੋ ਕੰਮ ਕਰਦਾ, ਨਿੰਦਿਆ, ਚੁਗਲੀ, ਫਰੇਬ, ਜੋ ਵੀ ਉਹ ਕਰਦਾ, ਉਹ ਆਪਣੇ ਆਪ ਹੀ ਸਭ ਕੁਝ, ਜੇ ਅਸੀਂ ਬਹੁਤਾ ਉਹਦੇ ਵੱਲ ਵੇਖੀ ਜਾਵਾਂਗੇ, ਉਹ ਸਭ ਕੁਝ ਸਾਡੇ ਵਿੱਚ ਵੀ ਆ ਜਾਏਗਾ। ਇਸ ਕਰਕੇ ਮਹਾਰਾਜ ਨੇ ਆਖਿਆ ਵੀ ਸਾਂਝ ਕਰਨੀ ਹੈ ਗੁਣਾਂ ਦੀ, ਅਤੇ ਔਗਣ ਜਿਹੜਾ ਉਹਨੂੰ ਛੱਡ ਦੇਣਾ ਹੈ, ਉਹਨੂੰ ਪਰੇ ਕਰ ਦੇਣਾ ਹੈ, ਔਗਣ ਨਹੀਂ ਰੱਖਣਾ ਹੈ, ਗੁਣਾਂ ਦੀ ਸਾਂਝ ਕਰਨੀ ਹੈ। ਆਪਣਾ ਪਿੜ ਮੱਲੀਆ, ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਪਹਿਰੇ ਪਟੰਬਰ, ਪਟੰਬਰ ਨਾਮ ਹੈ ਕੱਪੜੇ ਦਾ, ਵੈਸੇ ਪਟੰਬਰ ਕਿਹਾ ਜਾਂਦਾ ਰੇਸ਼ਮ ਦੇ ਕੱਪੜੇ ਨੂੰ। ਮਹਾਰਾਜ ਕਹਿਣ ਲੱਗੇ, ਇੱਥੇ ਰੇਸ਼ਮ ਦਾ ਕੱਪੜਾ ਕੀ ਹੈ? ਪ੍ਰੇਮ ਰੂਪੀ ਰੇਸ਼ਮ ਦਾ ਕੱਪੜਾ ਹੈ। ਪਹਿਰੇ ਪਟੰਬਰ, ਪ੍ਰੇਮ ਰੂਪੀ ਪਟੰਬਰ ਨੂੰ ਪਾਉਣਾ ਕਰ, ਪ੍ਰੇਮ ਨੂੰ ਧਾਰਨ ਕਰ। ਅਤੇ ਅਗਲਾ ਬਚਨ ਮਹਾਰਾਜ ਜੀ ਦਾ, ਕਰ ਅਡੰਬਰ, ਇਸ ਤਰ੍ਹਾਂ ਦਾ ਅਡੰਬਰ ਬਣਾਉਣਾ ਕਰ, ਬਨਾਵਟ ਬਣਾ। ਅਡੰਬਰ ਨਾਮ ਹੈ ਬਨਾਵਟ ਬਣਾਉਣ ਦਾ, ਬਨਾਵਟ ਬਣਾਉਣੀ। ਪ੍ਰੇਮ ਰੂਪੀ ਪਟੰਬਰ ਪਾ ਕੇ, ਕੱਪੜਾ ਪਾ ਕੇ, ਪ੍ਰੇਮ ਦਾ, ਪ੍ਰੇਮ ਨੂੰ ਧਾਰਨ ਕਰਨਾ, ਇਹ ਹੈ ਕੱਪੜਾ ਪਾਉਣਾ। ਜਿਨ੍ਹਾਂ ਨੇ ਪ੍ਰੇਮ ਨੂੰ ਧਾਰਨ ਕੀਤਾ ਹੈ, ਪ੍ਰੇਮ ਰੂਪੀ ਕੱਪੜਾ ਜਿਨ੍ਹਾਂ ਨੇ ਪਹਿਨਿਆ ਹੈ,
ਕਰ ਅਡੰਬਰ, ਉਹਨਾਂ ਨੇ ਅਡੰਬਰ ਕਹੀਏ ਵੀ ਐਸੀ ਬਨਾਵਟ ਬਣਾਈ ਹੈ, ਆਪਣਾ ਪਿੜ ਮੱਲ ਲਿਆ, ਉਹਨਾਂ ਨੇ ਸਰੂਪ ਰੂਪੀ ਪਿੜ ਨੂੰ ਮੱਲ ਲਿਆ ਹੈ। ਪਿੜ ਨਾਮ ਹੈ ਬੋਲ ਦਾ, ਉਹਨਾਂ ਨੇ ਸਰੂਪ ਰੂਪੀ ਬੋਲ ਨੂੰ ਪ੍ਰਾਪਤ ਕਰ ਲਿਆ ਹੈ, ਭਾਵ ਕਿ ਉਹ ਸਰੂਪ ਦੀ ਪ੍ਰਾਪਤੀ ਵਾਲੇ ਹੋਏ। ਜਾਂ ਆਪਾਂ ਇਸ ਤਰ੍ਹਾਂ ਕਹਿ ਲਈਏ, ਕਰ ਅਡੰਬਰ, ਜਿਨ੍ਹਾਂ ਨੇ ਸ਼ੁੱਭ ਗੁਣਾਂ ਦਾ ਅਡੰਬਰ ਕੀਤਾ ਹੈ, ਸ਼ੁੱਭ ਗੁਣਾਂ ਦੀ ਬਨਾਵਟ ਬਣਾਈ ਹੈ, ਪਹਿਰੇ ਪਟੰਬਰ, ਉਹਨਾਂ ਗੁਰਮੁਖਾਂ ਨੇ ਗਿਆਨ ਰੂਪੀ ਕੱਪੜੇ ਨੂੰ ਪ੍ਰਾਪਤ ਕੀਤਾ ਹੈ। ਜਿਨ੍ਹਾਂ ਨੂੰ ਗਿਆਨ ਰੂਪੀ ਕੱਪੜਾ ਪ੍ਰਾਪਤ ਹੋਇਆ, ਆਪਣਾ ਪਿੜ ਮੱਲੀ ਹੈ, ਉਹਨਾਂ ਨੇ ਸਰੂਪ ਰੂਪੀ ਪਿੜ ਦੀ ਪ੍ਰਾਪਤੀ ਕਰ ਲਈ ਹੈ, ਉਹ ਸਰੂਪ ਦੀ ਪ੍ਰਾਪਤੀ ਵਾਲੇ ਹੋਏ ਹਨ। ਗੁਰਮੁਖੋ, ਜਿੱਥੇ ਵੀ ਜਾ ਕੇ ਬਹੀਏ ਨਾ, ਉੱਥੇ ਭਲਾ ਭਲਾ ਹੀ ਕਹਿਣਾ ਕਰੀਏ, ਕਦੇ ਕਿਸੇ ਥਾਂ 'ਤੇ ਜਾ ਕੇ ਨਿੰਦਿਆ ਨਾ ਕਰੀਏ, ਕਦੇ ਕਿਸੇ ਥਾਂ 'ਤੇ ਜਾ ਕੇ ਕਿਸੇ ਦਾ ਮਾੜਾ ਨਾ ਸੋਚੀਏ, ਮਾੜਾ ਨਾ ਕਰੀਏ। ਜਿੱਥੇ ਜਾਏ ਬਹੀਏ, ਜਿੱਥੇ ਜਾ ਕੇ ਬੈਠਣਾ ਕਰੀਏ, ਭਲਾ ਕਹੀਏ, ਉੱਥੇ ਭਲਾ ਬਚਨ ਹੀ ਕਰੀਏ, ਆਪਣੇ ਭਲੇ ਵਾਸਤੇ ਔਰ ਦੂਜਿਆਂ ਦੇ ਭਲੇ ਵਾਸਤੇ ਚੰਗਾ ਬਚਨ ਹੀ ਕਹਿਣਾ ਕਰੀਏ। ਅੰਮ੍ਰਿਤ ਪੀਜਾ, ਮਹਾਰਾਜ ਕਹਿਣ ਲੱਗੇ ਇਹ ਹੈ ਝੋਲ ਅੰਮ੍ਰਿਤ ਪੀਣਾ। ਝੋਲ ਤੋਂ ਭਾਵ ਹੁੰਦਾ ਹੈ ਜਿਵੇਂ ਕਿ ਆਪਾਂ ਪਾਣੀ ਪੀਂਦੇ ਹਾਂ ਅਤੇ ਪਾਣੀ ਦੇ ਉੱਪਰ ਬੂਰ ਆ ਜਾਂਦਾ ਹੈ, ਉਸ ਬੂਰ ਨੂੰ ਪਰੇ ਕਰਕੇ ਅਤੇ ਫਿਰ ਉਹ ਪਾਣੀ ਪੀਤਾ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਜਿੱਥੇ ਜਾਏ ਬਹੀਏ, ਭਲਾ ਕਹੀਏ, ਜਿੱਥੇ ਵੀ ਜਾ ਕੇ ਬੈਠੀਏ ਭਲਾ ਬਚਨ ਹੀ ਕਰੀਏ, ਝੋਲ ਅੰਮ੍ਰਿਤ ਪੀਜੈ। ਇਸ ਕਰਕੇ ਵਿਕਾਰਾਂ ਰੂਪੀ ਝੋਲ ਨੂੰ ਪਰੇ ਕਰਕੇ ਨਾਮ ਅੰਮ੍ਰਿਤ ਨੂੰ ਪੀਣਾ ਕਰੀਏ, ਵਿਕਾਰਾਂ ਰੂਪੀ ਬੋਰ ਨੂੰ ਪਰੇ ਕਰਕੇ ਨਾਮ ਅੰਮ੍ਰਿਤ ਨੂੰ ਪੀਣਾ ਕਰੀਏ। ਹੋਏ ਵਾਸਲਾ ਕੱਢ ਵਾਸ ਲਈ ਜੈ। ਇਸ ਕਰਕੇ ਮਹਾਤਮਾ ਗੁਰਮੁਖਾਂ ਦਾ ਅੰਤਹਿਕਰਨ ਜਿਹੜਾ ਹਿਰਦਾ ਹੈ, ਉਹ ਗੁਣਾਂ ਦਾ ਵੱਡਾ ਭਾਂਡਾ ਹੈ, ਗੁਣਾਂ ਦਾ ਇੱਕ ਡੱਬਾ ਹੈ, ਉਹਦੇ ਵਿੱਚੋਂ ਸ਼ੁੱਭ ਗੁਣਾਂ ਰੂਪੀ ਵਾਸ਼ਨਾ ਨੂੰ, ਸੁਗੰਧੀ ਨੂੰ ਲੈਣਾ ਕਰੀਏ। ਆਪ ਕਰੇ ਕਿਸ ਆਖੀਏ, ਹੋਰ ਕਰੇ ਨਾ ਕੋਈ। ਮਹਾਰਾਜ ਕਹਿਣ ਲੱਗੇ ਉਹ ਪਰਮਾਤਮਾ ਆਪ ਹੀ ਕਰਦਾ ਹੈ, ਜਨਮ ਵੀ ਆਪ ਦਿੰਦਾ, ਮੌਤ ਵੀ ਆਪ ਦਿੰਦਾ, ਦੁੱਖ ਵੀ ਆਪ ਦਿੰਦਾ, ਸੁੱਖ ਵੀ ਆਪ ਦਿੰਦਾ ਹੈ। ਆਪ ਕਰੇ, ਜਦੋਂ ਕਰਦਾ ਹੀ ਸਭ ਕੁਝ ਆਪ ਪਿਆ, ਫਿਰ ਕਿਸ ਆਖੀਏ, ਫਿਰ ਦੂਜੇ ਨੂੰ ਕਿਉਂ ਕਹੀਏ, ਦੂਜੇ ਤੀਜੇ ਨੂੰ ਤਾਂ ਨਹੀਂ ਨਾ ਕਹਿਣਾ ਬਣਦਾ। ਆਪ ਕਰੇ, ਉਹ ਕਰਨ ਵਾਲਾ ਆਪ ਹੀ ਹੈ ਪਰਮਾਤਮਾ, ਫਿਰ ਕਿਸ ਆਖੀਏ, ਉਹਦੇ ਤੋਂ ਬਿਨਾਂ ਔਰ ਦੂਜੇ ਨੂੰ ਜਾ ਕੇ ਕਿਉਂ ਕਹੀਏ। ਮਹਾਰਾਜ ਕਹਿਣ ਲੱਗੇ ਹੋਰ ਕਰੇ ਨਾ ਕੋਈ। ਚਲੋ ਮੰਨ ਵੀ ਲਿਆ ਕਿ ਬੰਦਾ ਕੋਈ ਕਹਿਣ ਚਲਾ ਵੀ ਗਿਆ, ਪਰ ਕਹਿਣ ਦਾ ਫਾਇਦਾ ਕੋਈ ਨਹੀਂ ਹੈ, ਕਿਉਂਕਿ ਪਰਮਾਤਮਾ ਬਿਨਾਂ ਕਰ ਹੀ ਕੁਝ ਨਹੀਂ ਸਕਦਾ। ਹੁਣ ਮੰਨ ਲਓ ਜ਼ਮੀਨ ਜਾਇਦਾਦ ਦਾ ਮਾਲਕ ਪਿਤਾ ਹੈ, ਅਤੇ ਪਿਤਾ ਆਪਣੇ ਪੁੱਤਰ ਨਾਲ ਜ਼ਮੀਨ ਨਾ ਲਾਉਣੀ ਚਾਹੇ, ਅਤੇ ਪੁੱਤਰ ਚਲੇ ਜਾਵੇ ਅੱਗੇ ਆਂਢੀ ਗੁਆਂਢੀ ਰਿਸ਼ਤੇਦਾਰ ਦੇ ਕੋਲ, ਪਰ ਉਹਦੇ ਕੋਲ ਜਾਣ ਦਾ ਲਾਭ ਕੀ ਹੈ? ਕਿਉਂਕਿ ਜੇ ਪਿਤਾ ਮੰਨੇਗਾ ਤਾਂ ਨਾ ਤਾਂ ਹੀ ਹੋਣੀ ਹੈ, ਦੂਜੇ ਦੇ ਕਿਆਂ ਕੁਝ ਨਹੀਂ ਬਣਨਾ ਹੈ। ਅਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਉਹ ਪਰਮਾਤਮਾ ਭਾਈ ਅਕਾਲ ਪੁਰਖ ਤੇਰਾ ਪਿਤਾ ਹੈ, ਉਹ ਸਭ ਕੁਝ ਆਪ ਹੀ ਕਰਦਾ ਹੈ, ਕਿਸ ਆਖੀਏ, ਉਹਨੂੰ ਛੱਡ ਕੇ ਕਿਸੇ ਦੂਜੇ ਅੱਗੇ ਕਿਉਂ ਜਾਈਏ? ਤਾਂ ਹੀ ਮਹਾਰਾਜ ਨੇ ਆਖਿਆ ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ। ਮੈਂ ਨਹੀਂ ਕਿਸੇ ਕੋਲ ਗਿਆ, ਮੈਂ ਕੇਵਲ ਤੁਹਾਡੇ ਦਰ 'ਤੇ ਹੀ ਆਇਆ ਹਾਂ, ਕਿਉਂਕਿ ਮੈਨੂੰ ਪਤਾ ਹੈ ਵੀ ਜਿਹੜਾ ਕੰਮ ਤੁਹਾਡੇ ਤੋਂ ਹੀ ਹੋਣਾ ਹੈ ਉਹ ਤੁਸੀਂ ਹੀ ਕਰ ਸਕਦੇ, ਦੂਜਾ ਕਰ ਹੀ ਨਹੀਂ ਸਕਦਾ। ਆਪ ਕਰੇ, ਕਰਨ ਵਾਲਾ ਸਭ ਕੁਝ ਆਪ ਹੈ, ਕਿਸ ਆਖੀਏ, ਉਹਦੇ ਬਿਨਾਂ ਕਿਹਨੂੰ ਕਹੀਏ, ਕਿਉਂਕਿ ਹੋਰ ਕੋਈ ਕਰ ਵੀ ਨਹੀਂ ਸਕਦਾ ਹੈ। ਆਖਣ ਤਾਂ ਕੋ ਜਾਈਏ ਜੇ ਭੁੱਲਣਾ ਹੋਈ, ਆਖਣ ਵੀ ਤਾਂ ਜਾਈਏ ਨਾ, ਰੱਬ ਨੂੰ ਤਾਂ ਕਹੀਏ ਨਾ, ਜੇ ਰੱਬ ਭੁੱਲਿਆ ਹੋਵੇ। ਤੇ ਗੁਰਮੁਖੋ, ਰੱਬ ਭੁੱਲਦਾ ਥੋੜ੍ਹੀ ਹੈ, ਲੇਖਾ ਕਤ ਹੈ ਨਾ ਛੁੱਟੀਆ, ਖਿਣ ਖਿਣ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਅਸੀਂ ਦੁਨੀਆ ਦੇ ਲੋਕ ਭੁੱਲ ਸਕਦੇ ਹਾਂ, ਪਰਮਾਤਮਾ ਕਦੇ ਨਹੀਂ ਭੁੱਲਦਾ ਹੈ। ਕਰਤਾ ਆਪ ਕਿਉਂ ਭੁੱਲੈ, ਭੁੱਲਣ ਵਿੱਚ ਕੀ ਆ ਸਭ ਕੋਈ, ਕਰਤਾ ਆਪ ਨਾ ਭੁੱਲੈ। ਦੁਨੀਆ ਭੁੱਲ ਸਕਦੀ ਹੈ, ਰੱਬ ਕਦੇ ਨਹੀਂ ਭੁੱਲਦਾ ਹੈ, ਨਾ ਹੀ ਕਿਹਾ ਜਾ ਸਕਦਾ ਪਰਮਾਤਮਾ ਭੁੱਲ ਗਿਆ ਹੈ। ਜਿਹਨੂੰ ਆਪਾਂ ਕਹਿ ਦਈਏ ਭੁੱਲ ਗਿਆ ਹੈ, ਉਹ ਰੱਬ ਨਹੀਂ ਹੋ ਸਕਦਾ, ਉਹ ਤਾਂ ਫਿਰ ਇਨਸਾਨ ਹੈ। ਜਿਹੜਾ ਭੁੱਲ ਗਿਆ ਉਹ ਇਨਸਾਨ ਹੈ, ਉਹ ਨਾ ਗੁਰੂ ਹੈ ਨਾ ਉਹ ਰੱਬ ਹੈ। ਜਿਹੜਾ ਰੱਬ ਹੈ ਉਹ ਕਦੇ ਭੁੱਲਦਾ ਨਹੀਂ। ਪਰ ਕੁਝ ਦੁਸ਼ਟ ਮਤ ਵਾਲੇ ਜਿਹੜੇ ਲੋਕ ਨੇ, ਉਹ ਗੱਲ ਇਹ ਕਹਿੰਦੇ ਵੀ ਫਲਾਣਾ ਅਵਤਾਰ ਪੈਗੰਬਰ ਭੁੱਲਿਆ ਹੋਇਆ ਹੈ, ਭੁੱਲਿਆ ਰਹਿਬਰ ਹੈ।
ਜਿਹੜਾ ਰਹਿਬਰ ਹੈ ਉਹ ਭੁੱਲ ਨਹੀਂ ਸਕਦਾ, ਜਿਹੜਾ ਭੁੱਲ ਗਿਆ ਉਹ ਰਹਿਬਰ ਨਹੀਂ ਹੈ। ਮਹਾਰਾਜ ਕਹਿਣ ਲੱਗੇ ਭਾਈ ਬਚਨ ਇਹ ਹੈ, ਆਖਣ ਤਾਂ ਕੋ ਜਾਈਏ ਜੇ ਭੁੱਲੜਾ ਹੋਈ, ਆਖਣ 'ਤੇ ਤਾਂ ਜਾਈਏ ਜੇ ਉਹ ਭੁੱਲਿਆ ਹੋਵੇ, ਪਰ ਉਹ ਭੁੱਲਿਆ ਹੀ ਨਹੀਂ, ਫਿਰ ਉਹਨੂੰ ਆਖਣ ਕਿਉਂ ਜਾਣਾ ਹੈ। ਹੋਏ ਭੁੱਲਾ ਜਾਏ ਕਹੀਏ, ਜੇ ਵਾਕਿਆ ਹੀ ਉਹ ਭੁੱਲਿਆ ਹੋਵੇ ਪਰਮਾਤਮਾ, ਤਾਂ ਫਿਰ ਤਾਂ ਜਾ ਕੇ ਆਪਾਂ ਸਾਰੀ ਦੁਨੀਆ ਸਲਾਹ ਦੇਈਏ ਵੀ ਰੱਬਾ ਇਸ ਤਰ੍ਹਾਂ ਨਹੀਂ ਤੂੰ ਇਸ ਤਰ੍ਹਾਂ ਕਰ, ਪਰ ਅਸੀਂ ਸਲਾਹ ਤਾਂ ਤਾਂ ਹੀ ਦੇਵਾਂਗੇ ਨਾ ਜੇ ਭੁੱਲਿਆ ਹੋਵੇ। ਮਹਾਰਾਜ ਕਹਿਣ ਲੱਗੇ ਜੇ ਭੁੱਲਾ ਹੋਏ, ਜੇ ਹੋਏ ਭੁੱਲਾ ਜਾਏ ਕਹੀਏ, ਜੇ ਉਹ ਭੁੱਲਿਆ ਹੋਵੇ ਤੇ ਤਾਂ ਹੀ ਜਾ ਕੇ ਕਹਿਣਾ ਕਰੀਏ। ਆਪ ਕਰਤਾ ਕਿਉਂ ਭੁੱਲਾ, ਗੁਰੂ ਨਾਨਕ ਦੇ ਪਾਤਸ਼ਾਹ ਕਹਿਣ ਲੱਗੇ ਭਾਈ ਉਹ ਕਰਤਾ ਕਦੇ ਭੁੱਲਦਾ ਹੈ ਹੀ ਨਹੀਂ, ਤੇ ਫਿਰ ਕਹਿਣ ਦਾ ਫਾਇਦਾ ਵੀ ਕੋਈ ਨਹੀਂ ਹੈ, ਉਹ ਕਦੇ ਭੁੱਲਦਾ ਨਹੀਂ ਹੈ। ਅਸੀਂ ਕਈ ਵਾਰੀ ਸੋਚਦੇ ਹਾਂ ਕਿ ਮੈਂ ਇੰਨੇ ਪਾਠ ਕਰਵਾਏ, ਮੈਂ ਇੰਨੇ ਦਾਨ ਕੀਤੇ, ਮੈਂ ਇੰਨੇ ਪੁੰਨ ਕੀਤੇ, ਮੈਂ ਇੰਨੀ ਸੇਵਾ ਕੀਤੀ, ਅਰਦਾਸ ਦੇ ਵਿੱਚ ਮੇਰਾ ਜ਼ਿਕਰ ਨਹੀਂ ਹੋਇਆ ਵੀ ਮੈਂ ਇੰਨੀ ਸੇਵਾ ਕੀਤੀ, ਮੈਂ ਇੰਨੇ ਪਾਠ ਕੀਤੇ। ਪਰ ਇਹ ਤਾਂ ਉਹਨੂੰ ਕਹਿਣ ਜਾਈਏ ਨਾ ਜਿਹਨੂੰ ਪਤਾ ਨਾ ਹੋਵੇ। ਸੇਵਾ ਤੂੰ ਮਗਰੋਂ ਕੀਤੀ ਹੈ ਉਹਨੂੰ ਪਤਾ ਪਹਿਲਾਂ ਹੈ, ਬਾਣੀ ਤੂੰ ਮਗਰੋਂ ਪੜ੍ਹੀ ਹੈ ਉਹਨੂੰ ਪਤਾ ਪਹਿਲਾਂ ਹੈ। ਇਸ ਕਰਕੇ ਭਾਈ ਕਿਹਨੂੰ ਕਹਿਣ ਵਾਸਤੇ ਜਾਈਏ, ਉਹ ਪਰਮਾਤਮਾ ਕਦੇ ਭੁੱਲਦਾ ਨਹੀਂ ਹੈ। ਦੇਖੇ ਬਾਜ ਕਹੈ ਦਾਨਨ ਮੰਗਿਆ ਦਿਵੈ। ਦੁਨੀਆ ਦੇ ਵਿੱਚ ਕੀ ਹੁੰਦਾ ਹੈ ਕਿ ਸੁਣੈ, ਜਦੋਂ ਅਸੀਂ ਕਿਸੇ ਨੂੰ ਜਾ ਕੇ ਕਹੀਏ ਨਾ ਵੀ ਆਹ ਵੇਖ ਮੇਰੇ ਕੱਪੜੇ ਪਾਟੇ ਨੇ, ਉਹ ਸਾਡਾ ਦੁੱਖ ਸੁਣਦਾ ਹੈ, ਉਹ ਵੇਖਦਾ ਵੀ ਹਾਂ ਵਾਕਈ ਇਹਦੇ ਕੱਪੜੇ ਪਾਟੇ ਨੇ, ਇਹਨੇ ਮੈਨੂੰ ਕੰਨ 'ਚ ਆਖਿਆ ਮੇਰੇ ਕੱਪੜੇ ਪਾਟੇ। ਉਹ ਬੰਦਾ ਤਾਂ ਦਾਨ ਦਿੰਦਾ ਵੀ ਲੈ ਭਾਈ ਆ 500 ਰੁਪਈਆ ਲੈ, ਤੂੰ ਕੱਪੜੇ ਨਵੇਂ ਲੈ ਲਾ। ਜਾਂ ਅਸੀਂ ਕਿਸੇ ਨੂੰ ਜਾ ਕੇ ਇਹ ਗੱਲ ਕਹੀਏ ਵੀ ਆਹ ਵੇਖ ਸਾਹਮਣੇ ਮੇਰੇ ਕੱਪੜੇ ਪਾਟੇ ਨੇ, ਮੈਲੇ ਨੇ, ਮੈਂ ਲੈ ਨਹੀਂ ਸਕਦਾ, ਫਿਰ ਉਹ ਬੰਦਾ ਸਾਡੇ ਵੱਲ ਵੇਖਦਾ ਹੈ ਵਾਕਈ ਇਹਦੇ ਕੱਪੜੇ ਮੈਲੇ ਅਤੇ ਪਾਟੇ ਨੇ, ਫਿਰ ਉਹ ਸਾਨੂੰ ਪੈਸਾ ਦਿੰਦਾ ਵੀ ਜਾ ਭਾਈ ਜਾ ਕੇ ਕੱਪੜੇ ਲਿਆ, ਮੈਂ ਵੇਖ ਲਿਆ ਵਾਕਿਆ ਹੀ ਪਾਟੇ ਹੋਏ। ਜਾਂ ਫਿਰ ਜਾ ਕੇ ਕਿਸੇ ਨੂੰ ਕਹੀਏ ਵੀ ਫਲਾਣਿਆ ਮੇਰੀ ਮਦਦ ਕਰ, ਮੈਂ ਬੜਾ ਗਰੀਬ ਹਾਂ, ਮੇਰੇ ਕੋਲ ਰੋਜ਼ੀ ਰੋਟੀ ਨਹੀਂ ਹੈ। ਅਸੀਂ ਜਾ ਕੇ ਕਹਾਂਗੇ ਫਿਰ ਉਹ ਸਾਡੀ ਮਦਦ ਕਰੇਗਾ ਵੀ ਇਹ ਭਾਈ ਮੇਰੇ ਘਰ ਕਹਿਣ ਆਇਆ, ਹੁਣ ਮੈਨੂੰ ਥੋੜ੍ਹਾ ਬਹੁਤਾ ਦੇਣਾ ਪਵੇਗਾ। ਇਹ ਹੈ ਦੁਨੀਆਦਾਰੀ। ਪਰ ਮਹਾਰਾਜ ਕਹਿੰਦੇ ਉਹ ਪਰਮਾਤਮਾ ਕੈਸਾ ਹੈ, ਉਸ ਪਰਮਾਤਮਾ ਦੇ ਅੱਗੇ ਤੈਨੂੰ ਕਹਿਣ ਦੀ ਲੋੜ ਨਹੀਂ ਹੈ ਕਿ ਮੈਂ ਗਰੀਬ ਹਾਂ, ਮੈਂ ਦੁਖੀ ਹਾਂ, ਨਹੀਂ, ਤੇਰੇ ਕਹਿਣ ਤੋਂ ਬਿਨਾਂ ਹੀ ਉਹਨੂੰ ਪਤਾ ਹੈ, ਤੇਰੇ ਸੁਣਾਉਣ ਤੋਂ ਬਿਨਾਂ ਹੀ ਉਹ ਸੁਣਦਾ ਪਿਆ, ਤੇਰੇ ਦੱਸਣ ਦੀ ਲੋੜ ਨਹੀਂ ਹੈ ਵੀ ਘਰੋਂ ਮੈਂ ਨਹਾ ਧੋ ਕੇ ਚੱਲਿਆ ਮੈਂ ਅੱਜ ਆਹ ਅਰਦਾਸ ਕਰਨੀ ਹੈ, ਨਹੀਂ, ਤੇਰੇ ਅਰਦਾਸ ਕਰਨ ਤੋਂ ਬਿਨਾਂ ਹੀ ਉਹਨੂੰ ਪਤਾ ਹੈ ਵੀ ਤੈਨੂੰ ਕੀ ਚਾਹੀਦਾ ਹੈ। ਦੁਨੀਆਂ ਨੂੰ ਸੁਣਾਉਣਾ ਪੈਂਦਾ ਹੈ, ਦੁਨੀਆਂ ਨੂੰ ਵਿਖਾਉਣਾ ਪੈਂਦਾ ਹੈ, ਦੁਨੀਆਂ ਨੂੰ ਬੋਲ ਕੇ ਦੱਸਣਾ ਪੈਂਦਾ ਵੀ ਮੈਨੂੰ ਆਹ ਚੀਜ਼ ਦੀ ਲੋੜ ਹੈ, ਰੱਬ ਨੂੰ ਸੁਣਾਉਣਾ ਨਹੀਂ ਪੈਂਦਾ ਹੈ ਕਿ ਰੱਬਾ ਸੁਣ ਮੇਰੀ ਆ ਫਰਿਆਦ, ਰੱਬ ਨੂੰ ਇਹ ਨਹੀਂ ਕਹਿਣਾ ਪੈਂਦਾ ਵੀ ਰੱਬਾ ਮੇਰੇ ਵੱਲ ਵੇਖ ਮੇਰਾ ਕੀ ਹਾਲ ਹੈ, ਰੱਬ ਨੂੰ ਇਹ ਨਹੀਂ ਕਹਿਣਾ ਪੈਂਦਾ ਕਿ ਮੈਂ ਬੋਲਦਾ ਪਿਆ ਹਾਂ ਅਤੇ ਤੂੰ ਮੇਰੇ ਦੁੱਖ ਸੁਣ, ਨਹੀਂ, ਨਾ ਉਹਦੇ ਅੱਗੇ ਬੋਲਣ ਦੀ ਲੋੜ ਹੈ, ਨਾ ਉਹਨੂੰ ਸੁਣਾਉਣ ਦੀ ਲੋੜ ਹੈ, ਨਾ ਉਹਨੂੰ ਵਿਖਾਉਣ ਦੀ ਲੋੜ ਹੈ, ਉਹ ਵੇਖਣ ਤੋਂ ਬਿਨਾਂ ਵੇਖਦਾ ਪਿਆ, ਸੁਣਾਉਣ ਤੋਂ ਬਿਨਾਂ ਸੁਣਦਾ ਪਿਆ, ਬੋਲਣ ਤੋਂ ਬਿਨਾਂ ਹੀ ਤੇਰੇ ਬਚਨ ਉਹ ਸਮਝਦਾ ਪਿਆ ਹੈ। ਤਾਂ ਹੀ ਆਪਾਂ ਇਹ ਬਚਨ ਕਰਦੇ ਹਾਂ ਕਿ ਪਰਮਾਤਮਾ ਤੂੰ ਬਿਨ ਬੋਲਿਆਂ ਸਭ ਕੁਝ ਜਾਣਦਾ, ਤੂੰ ਬਿਨਾਂ ਬੋਲਿਆਂ ਹੀ ਜਾਣਦਾ, ਮੈਨੂੰ ਦੱਸਣ ਦੀ ਲੋੜ ਨਹੀਂ ਹੈ। ਕਈ ਵਾਰੀ ਸਾਡੇ ਮਨ 'ਚ ਇਹ ਹੋ ਜਾਂਦਾ ਵੀ ਲੰਮੀ ਅਰਦਾਸ ਹੋਵੇਗੀ ਨਾ ਜਿੰਨੀ ਜ਼ਿਆਦਾ, ਜਿੰਨੇ ਜ਼ਿਆਦਾ ਮੇਰੇ ਪ੍ਰਤੀ ਸ਼ਬਦ ਵਰਤੇ ਜਾਣਗੇ ਮੈਂ ਉੱਨੀ ਚੜ੍ਹਦੀ ਕਲਾ 'ਚ ਹੋਵਾਂਗਾ, ਉੱਨੀ ਵੱਡੀ ਦਾਤ ਮਿਲੇਗੀ, ਨਹੀਂ, ਇਹ ਸਾਡੇ ਮਨ ਦਾ ਵਹਿਮ ਹੈ, ਭਰਮ ਹੈ। ਤੇਰੇ ਬੋਲਣ ਤੋਂ ਬਿਨਾਂ ਹੀ ਉਹ ਜਾਣਦਾ ਹੈ, ਜੇ ਬੋਲ ਕੇ ਦੱਸਣਾ ਪਿਆ ਤਾਂ ਉਹ ਰੱਬ ਕਾਹਦਾ ਹੋਇਆ, ਉਹ ਤਾਂ ਫਿਰ ਬੰਦਾ ਹੀ ਹੋਇਆ। ਬੰਦੇ ਨੂੰ ਦੱਸਣਾ ਪੈਂਦਾ ਵੀ ਮੈਨੂੰ ਆਹ ਦੁੱਖ ਹੈ, ਮੇਰਾ ਕੱਪੜਾ ਪਾਟਾ, ਵਿਖਾਉਣਾ ਪੈਂਦਾ, ਸੁਣਾਉਣਾ ਪੈਂਦਾ, ਮੰਗਣਾ ਪੈਂਦਾ, ਬੰਦਾ ਤਾਂ ਦਿੰਦਾ ਹੈ। ਰੱਬ ਨੂੰ ਵਿਖਾਉਣ ਦੀ ਲੋੜ ਨਹੀਂ ਹੈ, ਸੁਣਾਉਣ ਦੀ ਲੋੜ ਨਹੀਂ ਹੈ, ਕਹਿਣ ਦੀ ਲੋੜ ਨਹੀਂ, ਉਹ ਆਪੇ ਹੀ ਜਾਣਦਾ ਹੈ। ਦਾਨ ਅਣਮੰਗਿਆ ਦਿਵੈ, ਅਣਮੰਗਿਆ ਹੀ ਦਾਨ, ਤੈਨੂੰ ਮੰਗਣ ਦੀ ਲੋੜ ਨਹੀਂ ਗੁਰੂ ਕੋਲ ਜਾ ਕੇ ਵੀ ਮੈਨੂੰ ਆਹ ਮਿਲੇ, ਬਿਨਾਂ ਮੰਗਣ ਤੋਂ ਦਾਨ ਮਿਲਦਾ ਹੈ ਪਰਮੇਸ਼ਰ ਦੇ ਕੋਲ।
ਫਿਰ ਬਖਸ਼ਿਸ਼ ਕਰਦੇ ਹਨ। ਸੁਣੇ ਦੇਖੇ ਬਾਜ ਕਹੀਐ ਦਾਨਨ ਮੰਗਿਆ ਦਿਵੈ। ਦੂਜਾ ਬਚਨ ਕਰਦੇ ਨੇ ਅਨਮੰਗ ਕੌਣ ਨੇ, ਅਨਮੰਗ ਨੇ ਸਾਧੂ। ਇੱਕ ਸਾਧੂ ਨਹੀਂ ਮੰਗਦਾ ਕਿਸੇ ਕੋਲੋਂ, ਆਪਾਂ ਸਾਰੇ ਹੀ ਮੰਗਦੇ ਹਾਂ, ਭਾਵੇਂ ਕੋਈ ਮੰਨੇ ਅਤੇ ਭਾਵੇਂ ਨਾ ਮੰਨੇ, ਕੋਈ ਬੋਲ ਕੇ ਮੰਗਦਾ, ਕੋਈ ਮਨ 'ਚੋਂ ਮੰਗਦਾ, ਮੰਗਦੇ ਸਾਰੇ ਹੀ। ਇੱਕ ਮਹਾਤਮਾ ਨੇ ਜਿਹੜੇ ਮੰਗਦੇ ਕੁਝ ਨੇ, ਪਰ ਮਹਾਤਮਾ ਨੂੰ ਵੀ ਬਿਨਾਂ ਮੰਗਣ ਤੋਂ ਉਹ ਪਰਮਾਤਮਾ ਨਾਮ ਦਾ ਦਾਨ ਦਿੰਦਾ ਹੈ। ਇੱਕ ਸਾਧੂ ਹੈ ਨਾ, ਉਹ ਕਹਿੰਦਾ ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਘਰ ਬਾਰ ਸਭ ਕੁਝ ਛੱਡਿਆ, ਮੈਂ ਤਿਆਗੀ ਅਤੇ ਵਿਰਾਗੀ ਹਾਂ। ਪਰ ਉਸ ਤਿਆਗੀ ਵਿਰਾਗੀ ਮਹਾਤਮਾ ਨੂੰ ਵੀ ਉਹ ਨਾਮ ਦਾ ਦਾਨ ਦਿੰਦਾ ਹੈ। ਜਿਹੜੇ ਅਣਮੰਗ ਨੇ, ਅਣਮੰਗਿਆ ਤੋਂ ਭਾਵ ਅਣਮੰਗ, ਜਿਨ੍ਹਾਂ ਦੀ ਮੰਗ ਹੀ ਕੋਈ ਨਹੀਂ, ਮੰਗਾਂ ਖਤਮ ਹੋ ਗਈਆਂ, ਖਤਮ ਮੰਗਾਂ ਵਾਲਿਆਂ ਨੂੰ ਵੀ ਉਹ ਪਰਮਾਤਮਾ ਨਾਮ ਦੀ ਮੰਗ ਦਿੰਦਾ ਹੈ। ਨਾਮ ਦੀ ਦਾਨ ਸਾਧੂਆਂ ਨੂੰ ਵੀ ਉਹ ਦਿੰਦਾ ਪਿਆ, ਸਾਧੂਆਂ ਨੂੰ ਵੀ ਮੰਗਤੇ ਹੀ ਲਿਖਿਆ ਗੁਰੂ ਪਾਤਸ਼ਾਹ ਨੇ, ਉਹ ਵੀ ਮੰਗਣ ਵਾਲੇ ਨੇ, ਭਾਵੇਂ ਉਹ ਨਹੀਂ ਮੰਗਦੇ ਪਏ ਤਾਂ ਵੀ ਉਹਨਾਂ ਨੂੰ ਦਾਨ ਮਿਲਦਾ ਪਿਆ ਨਾਮ ਦਾ। ਦਾਨ ਅਣਮੰਗਿਆ ਦਿਵੈ, ਮਹਾਤਮਾ ਅਣਮੰਗ ਨੇ, ਮੰਗ ਕੋਈ ਨਹੀਂ, ਪਰ ਉਹਨਾਂ ਨੂੰ ਵੀ ਨਾਮ ਦਾ ਦਾਨ ਮਿਲਦਾ ਹੈ, ਫਿਰ ਬਖਸ਼ਿਸ਼ ਕਰਦੇ ਹਨ। ਸੁਣੇ ਦੇਖੇ ਬਾਜ ਕਹੀਐ ਦਾਨ ਮੰਗਿਆ ਦਿਵੈ। ਗੁਰਮੁਖੋ ਅਣਮੰਗ ਦਾਨ ਕੀ ਹੈ? ਅਣਮੰਗ ਦਾਨ ਦਾ ਦੂਜਾ ਅਰਥ ਇਹ ਹੈ, ਤੀਜਾ ਅਰਥ ਇਹ ਵਿਦਵਾਨਾਂ ਨੇ ਕੀਤਾ ਹੈ, ਅਣਮੰਗ ਦਾਨ ਉਹਨੂੰ ਕਹਿੰਦੇ ਨੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ ਦੁੱਖ। ਦੁੱਖ ਕੋਈ ਨਹੀਂ ਮੰਗਦਾ ਹੈ। ਕਦੇ ਕਿਸੇ ਨੇ ਆ ਕੇ ਆਖਿਆ ਵੀ ਮੇਰਾ, ਮੈਨੂੰ ਬੁਖਾਰ ਹੋ ਜਾਏ, ਮੇਰੀ ਲੱਤ ਬਾਂਹ ਪੀੜ ਕਰਨ ਲੱਗ ਪਵੇ, ਮੇਰੇ 'ਤੇ ਮਾੜਾ ਸਮਾਂ ਆ ਜਾਵੇ, ਮੇਰੇ ਪਰਿਵਾਰ 'ਤੇ ਮਾੜਾ ਸਮਾਂ ਆ ਜਾਵੇ, ਦੁੱਖ ਕੋਈ ਨਹੀਂ ਮੰਗਦਾ ਹੈ, ਮੰਗਦੇ ਆਪਾਂ ਸੁਖੀ ਹਾਂ। ਮਹਾਰਾਜ ਕਹਿਣ ਲੱਗੇ ਜਿਹੜਾ ਦੁੱਖ ਅਣਮੰਗ ਹੈ, ਜੋ ਦੁੱਖ ਨੂੰ ਕੋਈ ਵੀ ਨਹੀਂ ਲੈਣਾ ਚਾਹੁੰਦਾ, ਪਰ ਪਰਮਾਤਮਾ ਉਹ ਵੀ ਦਿੰਦਾ ਹੈ, ਦੁੱਖ 'ਤੇ ਨਹੀਂ ਨਾ ਤੂੰ ਮੰਗਿਆ, ਅਣਮੰਗਿਆ ਦਿਵੈ, ਅਣਮੰਗਿਆ ਦੁੱਖ ਵੀ, ਤੂੰ ਮੰਗਿਆ ਨਹੀਂ ਪਰ ਦੁੱਖ ਤੈਨੂੰ ਫਿਰ ਵੀ ਉਹ ਦਿੰਦਾ ਪਿਆ ਹੈ, ਇਹ ਪਰਮਾਤਮਾ ਦੀ ਮੌਜ ਹੈ। ਜੇ ਤੂੰ ਇਹ ਚਾਹਵੇਂਗਾ ਨਾ ਵੀ ਮੈਂ ਸੁੱਖ ਮੰਗ ਕੇ ਲਵਾਂ ਤਾਂ ਮੈਨੂੰ ਸੁੱਖ ਹੀ ਮਿਲੇਗਾ, ਨਹੀਂ, ਸੁੱਖ ਵੀ ਤੈਨੂੰ ਮੰਗਣ ਤੋਂ ਬਿਨਾਂ ਹੀ ਮਿਲਣਾ ਹੈ, ਮੰਗਣ ਦੀ ਲੋੜ ਨਹੀਂ, ਸੁੱਖ ਵੀ ਉਹਨੇ ਆਪੇ ਹੀ ਦੇ ਦੇਣਾ। ਅਤੇ ਦੁੱਖ ਨੂੰ ਤਾਂ ਕੋਈ ਵੀ ਨਹੀਂ ਮੰਗਦਾ, ਕੌਣ ਕਹਿੰਦਾ ਮੈਂ ਦੁਖੀ ਹੋਵਾਂ, ਬਿਮਾਰ ਹੋਵਾਂ, ਪਰ ਫਿਰ ਵੀ ਬਿਮਾਰ ਹੁੰਦਾ, ਫਿਰ ਵੀ ਦੁਖੀ ਹੁੰਦਾ। ਦੁੱਖ ਨੂੰ ਅਣਮੰਗ ਗਿਣਿਆ ਹੈ, ਪਰ ਅਣਮੰਗ ਜਿਹੜਾ ਦੁੱਖ ਹੈ, ਪਰਮਾਤਮਾ ਉਹ ਵੀ ਦਿੰਦਾ ਹੈ, ਉਸਨੂੰ ਦੇਣ ਵਾਲਾ ਹੈ, ਦਿੰਦਾ ਹੈ, ਦੁੱਖ ਵੀ ਦਿੰਦਾ ਹੈ, ਐਸੀ ਉਹਦੀ ਮਰਜ਼ੀ ਹੈ, ਫਿਰ ਬਖਸ਼ਿਸ਼ ਕਰਦੇ ਹਨ। ਆਪ ਕਰੇ ਕਿਸੇ ਆਖੀਏ ਹੋਰ ਅਣਮੰਗਿਆ ਦਿਵੈ। ਮਹਾਰਾਜ ਕਹਿਣ ਲੱਗੇ ਅਣਮੰਗ ਤਿੰਨ ਦਾਨ ਨੇ ਦੁਨੀਆਂ ਦੇ ਵਿੱਚ, ਵਿਦਵਾਨਾਂ ਲਿਖਿਆ ਧਾਮ ਬਾਮ ਅਤੇ ਸਰੂਪ। ਧਾਮ ਕਹਿੰਦੇ ਘਰ, ਕੋਈ ਬੰਦਾ ਜਿੱਡਾ ਮਰਜ਼ੀ ਦਾਨੀ ਹੋਵੇ ਪਰ ਆਪਣਾ ਘਰ ਕੋਈ ਨਹੀਂ ਦਾਨ ਕਰਦਾ, ਇਹ ਨਹੀਂ ਕਹਿੰਦਾ ਵੀ ਲੈ ਮੇਰਾ ਘਰ ਤੂੰ ਲੈ ਲਾ ਅਤੇ ਮੈਂ ਸੜਕ 'ਤੇ ਆ ਜਾਂਦਾ। ਘਰ ਨੂੰ ਅਣਮੰਗਿਆ ਦਾਨ ਮੰਨਿਆ ਜਾਂਦਾ ਹੈ, ਆਪਣਾ ਘਰ ਕੋਈ ਨਹੀਂ ਦਾਨ ਕਰਦਾ, ਭਾਵੇਂ ਕੋਈ ਅਮੀਰ ਹੈ ਅਤੇ ਭਾਵੇਂ ਕੋਈ ਗਰੀਬ ਹੈ, ਭਾਵੇਂ ਕੋਈ ਝੁੱਗੀ ਝੌਂਪੜੀ ਵਾਲਾ, ਘਰ ਸਾਰਿਆਂ ਨੂੰ ਚੰਗਾ ਹੈ, ਘਰ ਨੂੰ ਦਾਨ ਕੋਈ ਨਹੀਂ ਕਰਦਾ। ਦੂਜਾ ਦਾਨ ਵਿਦਵਾਨਾਂ ਨੇ ਮੰਗਿਆ ਬਾਮ, ਬਾਮ ਕਹਿੰਦੇ ਇਸਤਰੀ ਨੂੰ, ਕੋਈ ਆਪਣੀ ਘਰਵਾਲੀ ਕਿਸੇ ਨੂੰ ਦਾਨ ਨਹੀਂ ਕਰਦਾ ਕਿ ਮੇਰੀ ਜਨਾਨੀ ਤੂੰ ਲੈ ਜਾ, ਨਹੀਂ, ਆਪਣੀ ਇਸਤਰੀ ਵੀ ਕੋਈ ਨਹੀਂ ਦਾਨ ਕਰਦਾ ਹੈ, ਆਪਣਾ ਘਰ ਵੀ ਕੋਈ ਨਹੀਂ ਦਾਨ ਕਰਦਾ ਹੈ। ਅਤੇ ਤੀਜਾ ਦਾਨ ਮੰਨਿਆ ਹੈ ਸਰੂਪ ਦਾ, ਕੋਈ ਬੰਦਾ ਕਿੰਨਾ ਵੀ ਸੋਹਣਾ ਕਿਉਂ ਨਾ ਹੋਵੇ, ਨੈਣ ਨਕਸ਼ ਬੜੇ ਸੋਹਣੇ ਹੋਣ, ਰੰਗ ਗੋਰਾ ਚਿੱਟਾ ਬੜੀ ਫੱਬ ਹੋਵੇ, ਉਹਨੂੰ ਕੋਈ ਦੂਜਾ ਬੰਦਾ ਇਹ ਗੱਲ ਕਹੇ ਵੀ ਤੂੰ ਆਪਣਾ ਸਰੂਪ ਮੈਨੂੰ ਦੇ ਦੇ, ਇਹ ਆਪਣਾ ਗੋਰਾ ਚਿੱਟਾ ਰੰਗ ਮੈਨੂੰ ਦੇ ਦੇ, ਨੈਣ ਨਕਸ਼ ਤੂੰ ਮੈਨੂੰ ਦੇ ਦੇ, ਆਪ ਤੂੰ ਕੁਰੂਪ ਹੋ ਜਾ, ਗੰਦਾ ਲੱਗਣ ਲੱਗ ਪਓ, ਨਹੀਂ ਦੇਵੇਗਾ। ਸਰੂਪ ਵੀ ਕਿਸੇ ਤੋਂ ਮੰਗਿਆ ਨਹੀਂ ਮਿਲਦਾ ਹੈ, ਘਰ ਵੀ ਮੰਗਿਆ ਨਹੀਂ ਮਿਲਦਾ ਹੈ, ਇਸਤਰੀ ਮੰਗਿਆ ਵੀ ਨਹੀਂ ਮਿਲਦੀ ਹੈ, ਪਰ ਉਹ ਪਰਮਾਤਮਾ ਐਸਾ ਹੈ, ਉਹ ਪਰਮਾਤਮਾ ਤੈਨੂੰ ਘਰ ਵੀ ਬਖਸ਼ਿਸ਼ ਕਰ ਦਿੰਦਾ ਹੈ, ਦੁਨੀਆ ਦਾ ਘਰ ਵੀ ਦੇ ਦਿੰਦਾ, ਦੁਨੀਆ ਵਿੱਚ ਚਾਹੀਦਾ, ਆਪਣਾ ਸਰੂਪ ਰੂਪੀ ਘਰ ਵੀ ਦੇ ਦਿੰਦਾ ਹੈ, ਆਪਣੇ ਵਰਗਾ ਹੀ ਬਣਾ ਲੈਂਦਾ ਹੈ। ਹਰ ਜਨ ਦੋਈ ਏਕ ਹੈ, ਰੱਬ ਦਾ ਭਗਤ ਰੱਬ ਵਰਗਾ ਹੀ ਹੋ ਜਾਂਦਾ ਹੈ, ਹਰ ਕਾ ਸੇਵਕ
ਸੋ ਹਰ ਜਿਹਾ ਰੱਬ ਦਾ ਭਗਤ ਰੱਬ ਵਰਗਾ ਬਣ ਗਿਆ ਅਤੇ ਉਹ ਪਰਮਾਤਮਾ ਇਸਤਰੀ ਵੀ ਦੇ ਦਿੰਦਾ ਹੈ, ਉਹ ਪਰਮਾਤਮਾ ਆਪਣਾ ਸਰੂਪ ਵੀ ਦੇ ਦਿੰਦਾ ਹੈ। ਦਾਨ ਅਮੰਗਿਆ ਅਣਮੰਗਿਆ ਦਿਵੈ, ਇਹ ਸਾਰੇ ਦਾਨ ਦਿੰਦਾ ਹੈ। ਇਹ ਚਾਰ ਪੰਜ ਅਰਥ ਵਿਦਵਾਨਾਂ ਨੇ ਗ੍ਰੰਥਾਂ ਵਿੱਚ ਕੀਤੇ ਨੇ ਕਿ ਉਹ ਪਰਮਾਤਮਾ ਐਸਾ ਹੈ, ਅਣਮੰਗ ਉਹ ਦਾਨ ਦਿੰਦਾ ਹੈ, ਇੰਨੀ ਉਸ ਦੀ ਸਮਰੱਥਾ ਹੈ। ਦਾਨ ਦੇ ਦਾਤਾ ਜਗ ਵਿਧਾਤਾ ਨਾਨਕਾ ਸੱਚ ਸੋਈ। ਉਹ ਜਿਹੜਾ ਜਗਤ ਨੂੰ ਦਾਤਾਂ ਦੇਣ ਵਾਲਾ ਫਲਬਰ ਦਾਤਾ ਹੈ, ਉਹ ਨਾਮ ਦਾ ਦਾਨ ਦਿੰਦਾ ਹੈ। ਦਾਨ ਦੇ ਦਾਤਾ, ਉਹ ਦਾਤਾ ਨਾਮ ਦਾ ਦਾਨ ਦਿੰਦਾ ਹੈ। ਜਗ ਵਿਧਾਤਾ, ਕਿਉਂਕਿ ਸੰਸਾਰ ਦਾ ਉਹ ਫਲਬਰ ਦਾਤਾ ਹੈ। ਨਾਨਕਾ ਸੱਚ ਸੋਈ, ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਉਹ ਸਦਾ ਹੀ ਸੱਚ ਸਰੂਪ ਹੈ ਅਤੇ ਸਦਾ ਰਹਿਣ ਵਾਲਾ ਹੈ। ਆਪ ਕਰੇ ਕਿਸੇ ਆਖੀਏ ਹੋਰ ਕਰੇ ਨਾ ਕੋਈ, ਕਿਉਂਕਿ ਪਰਮਾਤਮਾ ਸਭ ਕੁਝ ਆਪ ਕਰਦਾ ਹੈ, ਉਹਨੂੰ ਛੱਡ ਕੇ ਫਿਰ ਹੋਰ ਕਿਹਨੂੰ ਜਾ ਕੇ ਕਹੀਏ, ਕਿਉਂਕਿ ਉਹਦੇ ਬਿਨਾਂ ਕੋਈ ਹੋਰ ਕਰ ਵੀ ਨਹੀਂ ਸਕਦਾ ਹੈ, ਉਹ ਐਸਾ ਸਮਰੱਥ ਹੈ। ਇਸ ਕਰਕੇ ਉਹਦੇ ਬਿਨਾਂ ਆਪਾਂ ਅਰਦਾਸ ਕਿਸੇ ਕੋਲ ਨਹੀਂ ਕਰਨੀ ਹੈ, ਕਿਸੇ ਮੜੀ ਮਸਾਨ 'ਤੇ ਕਿਸੇ ਰੁੱਖ ਪੌਦੇ ਦੇ ਕੋਲ ਜਾ ਕੇ ਅਰਦਾਸ ਕਰਨ ਦੀ ਲੋੜ ਨਹੀਂ, ਨਾ ਹੀ ਕਿਸੇ ਤੋਂ ਮੰਗਣ ਦੀ ਲੋੜ ਹੈ। ਮੰਗਣਾ ਤਾਂ ਗੁਰੂ ਕੋਲੋਂ ਮੰਗ। ਸਮੇਂ ਦੀ ਸਮਾਪਤੀ, ਭੁੱਲਾਂ ਦੀ ਮੁਆਫ਼ੀ, ਮਹਾਰਾਜ ਕਿਰਪਾ ਕਰਨ ਦਿਓ ਸੱਜਣ ਆਸੀਸੜੀਆਂ, ਜੋ ਹੋਵੇ ਸਾਹਿਬ ਸਿਉ ਮੇਲੋ। ਦਾਨ ਦੇ ਦਾਤਾ ਜਗ ਵਿਧਾਤਾ ਨਾਨਕਾ ਸੱਚ ਸੋਈ, ਆਪ ਕਰੇ ਕਿਸੇ ਆਖੀਏ ਹੋਰ ਕਰੇ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਕੀ ਸੰਗਤ। ਅੱਜ ਤੋਂ ਸ਼ਾਮ ਦਾ ਜਿਹੜਾ ਸਮਾਂ ਹੈ ਉਹ ਬਦਲਿਆ ਗਿਆ ਹੈ। ਅੱਗੇ ਰਹਿ ਰਾਸ ਦੇ ਪਾਠ 6:15 ਵਜੇ ਸ਼ੁਰੂ ਹੁੰਦੇ ਸਨ, ਹੁਣ 6 ਵਜੇ ਸ਼ੁਰੂ ਹੋਇਆ ਕਰਨਗੇ, ਅਤੇ ਕਥਾ ਅੱਗੇ 7:30 ਵਜੇ ਸ਼ੁਰੂ ਹੋਇਆ ਕਰਦੀ ਸੀ, ਹੁਣ 7:15 ਵਜੇ ਸ਼ੁਰੂ ਹੋਇਆ ਕਰੇਗੀ। ਇਹ ਰਾਤ ਦੇ ਸਮੇਂ ਨੂੰ ਬਦਲਿਆ ਗਿਆ ਹੈ 15 ਮਿੰਟ ਵਾਸਤੇ। ਇਹ ਬੇਨਤੀ ਆਪ ਸੰਗਤਾਂ ਨੇ ਪ੍ਰਵਾਨ ਕਰਨੀ। ਅੱਜ 9:30 ਵਜੇ ਗੁਰੂ ਕੀ ਗੋਲਾ ਖੋਲ੍ਹੀ ਜਾਣੀ ਹੈ। ਜਿਨ੍ਹਾਂ ਸੰਗਤਾਂ ਕੋਲ ਸਮਾਂ ਹੋਵੇ ਉਹ ਗੁਰੂ ਘਰ ਪਹੁੰਚ ਕੇ ਮਾਇਆ ਦੀ ਗਿਣਤੀ ਕਰਵਾਉਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।